ਅਸਲਾਮ ਅਲੈਕੁਮ, ਸਤਿ ਸ੍ਰੀ ਅਕਾਲ, ਪ੍ਰਣਾਮ ਜੀ। ਇੱਕ ਪਿੰਡ ਪੰਜਾਬ ਦਾ ਚੈਨਲ ਦੀ ਟੀਮ ਅੱਜ ਪਹੁੰਚੀ ਹੈ ਜੀ ਫੈਸਲਾਬਾਦ ਵਿੱਚ। ਅੱਜ ਸਾਡੇ ਗੈਸਟ ਆ ਜੀ ਨਾਸਰ ਢਿੱਲੋਂ ਸਾਹਿਬ, ਜਿਨ੍ਹਾਂ ਨੂੰ ਤਕਰੀਬਨ ਚੜ੍ਹਦੇ ਪੰਜਾਬ, ਲਹਿੰਦੇ ਪੰਜਾਬ ਔਰ ਪਾਕਿਸਤਾਨ ਤੋਂ ਇਲਾਵਾ ਜਿੱਥੇ ਵੀ ਦੁਨੀਆ ਵਿੱਚ ਪੰਜਾਬੀ ਬੈਠੇ ਉਹ ਸਾਰੇ ਜਾਣਦੇ ਆ, ਇਹਨਾਂ ਦੇ ਚੈਨਲ ਨੂੰ ਜਾਣਦੇ ਆ। ਔਰ ਇਹਨਾਂ ਨੇ ਪੰਜਾਬੀਆਂ ਨੂੰ ਜੋੜਨ ਲਈ ਇੱਕ ਪੁਲ ਦਾ ਕੰਮ ਕੀਤਾ। ਲੋਕਾਂ ਵਿੱਚ ਜਿਹੜੀਆਂ ਬਹੁਤ ਸਾਰੀਆਂ ਗਲਤ ਫਹਿਮੀਆਂ ਸੀ 1947 ਦੀ ਵੰਡ ਨੂੰ ਲੈ ਕੇ, ਉਹ ਇਹਨਾਂ ਨੇ ਦੂਰ ਕੀਤੀਆਂ। ਔਰ ਉੱਥੇ ਦੇ ਜਿਹੜੇ ਸਾਂਝੇ ਵਸੇਬ ਸੀਗੇ ਉਹਨਾਂ ਨੂੰ ਲੈ ਕੇ ਸਾਹਮਣੇ ਆਏ। ਜਦੋਂ ਉੱਧਰ ਦੇ ਲੋਕਾਂ ਨੇ ਔਰ ਇੱਧਰ ਦੇ ਲੋਕਾਂ ਨੇ ਇਹਨਾਂ ਚੀਜ਼ਾਂ ਨੂੰ ਦੇਖਿਆ ਤਾਂ ਫਿਰ ਮੁਹੱਬਤ ਜਾਗੀ, ਔਰ ਮੁਹੱਬਤ ਜਾਗਣ ਦੇ ਨਾਲ ਫਿਰ ਇਹ ਪੰਜਾਬੀ ਜਿਹੜੇ ਇੱਕ ਦੂਜੇ ਦੇ ਨੇੜੇ ਹੋਏ। ਅੱਜ ਅਸੀਂ ਇਹਨਾਂ ਨਾਲ ਗੱਲਬਾਤ ਕਰਨੀ ਆ ਕਿ ਜਦੋਂ ਇਹਨਾਂ ਨੇ ਕੰਮ ਸ਼ੁਰੂ ਕੀਤਾ ਸੀ ਇਹ ਕਿਹਨਾਂ ਤੋਂ ਇੰਸਪਾਇਰ ਹੋ ਕੇ ਕੀਤਾ ਸੀ, ਔਰ ਇਸ ਕੰਮ ਦੇ ਵਿੱਚ ਇਹਨਾਂ ਨੂੰ ਕਿਹੜੀ ਕਿਹੜੀ ਚੀਜ਼ ਨੂੰ ਫੇਸ ਕਰਨਾ ਪਿਆ, ਕਿਹੜੀ ਕਿਹੜੀ ਮੁਸ਼ਕਲਾਂ ਇਹਨਾਂ ਸਾਹਮਣੇ ਆਈ, ਕੈਸੇ ਕੈਸੇ ਇਹਨਾਂ ਨਾਲ ਤਜਰਬੇ ਹੋਏ, ਉਹ ਸਾਰੀਆਂ ਅੱਜ ਆਪਾਂ ਇਹਨਾਂ ਨਾਲ ਗੱਲਾਂ ਬਾਤਾਂ ਕਰਨੀਆਂ ਜੀ। ਅਸਲਾਮੁਅਲੈਕੁਮ ਜੀ। ਵਾਲੇਕੁਮ ਸਲਾਮ ਜੀ, ਕੀ ਹਾਲ ਚਾਲ ਹੈ ਜੀ? ਬਹੁਤ ਸ਼ੁਕਰੀਆ ਜਨਾਬ, ਮਿਹਰਬਾਨੀ। ਬਹੁਤ ਸ਼ੁਕਰੀਆ ਤੁਸੀਂ ਸਾਨੂੰ ਆਪਣਾ ਕੀਮਤੀ ਟਾਈਮ ਦਿੱਤਾ। ਮਿਹਰਬਾਨੀ ਤੁਹਾਡੀ, ਕੀਮਤੀ ਤਾਂ ਕੋਈ ਨਹੀਂ, ਤੁਹਾਡੇ ਨਾਲ ਕੀਮਤੀ ਨਹੀਂ। ਠੀਕ ਹੋ ਗਿਆ ਜੀ। ਬਾਕੀ ਸਾਨੂੰ ਪਹਿਲੇ ਤਾਂ ਜਿੱਦਾਂ ਅਸੀਂ ਸਾਰਿਆਂ ਕੋਲ ਪੁੱਛਦੇ ਹੁੰਦੇ ਕਿ ਆਪਣਾ ਪਿਛੋਕੜ ਜਿਹੜਾ, ਤੁਸੀਂ ਉਹ ਪਿਛੋਕੜ ਆਪਣਾ ਦੱਸੋ ਵੀ ਹਿੰਦੁਸਤਾਨ 'ਚੋਂ ਆਪਣੇ ਜਿਹੜੇ ਬਜ਼ੁਰਗ ਕਿਹੜੀ ਜਗ੍ਹਾ 'ਤੇ ਆਏ ਸੀ? ਪਿਛੋਕੜ ਦੀ ਆਪਣਾ ਕਿਸਾਨਾ ਸਾਹਿਬ, ਵੈਸੇ ਤਾਂ ਆਪਣਾ ਪਿੰਡ ਬਾਈਬਰਸ ਜਿਹੜਾ ਇੱਥੇ ਵਾਲਾ ਪੰਜ ਵੜ ਹੈ ਲੈਲਪੁਰ ਦੇ ਵਿੱਚ, ਛੇ ਚੱਕ ਪੰਜ ਵੜ, ਅਸੀਂ 1890 ਸਾਂਦਲਬਾਰ ਜੀ ਤੋਂ ਬਾਅਦ ਹੋਈ ਜੀ, ਉਦੋਂ ਸਾਡੇ ਬਜ਼ੁਰਗ ਉੱਠ ਕੇ ਆਏ ਸੀ। ਅੰਮ੍ਰਿਤਸਰ ਦਾ ਪਿੰਡ ਸੀ, ਤਰਨ ਤਾਰਨ ਦੇ ਵਿੱਚ ਸੀ, ਹੁਣ ਤਰਨ ਤਾਰਨ ਡਿਸਟ੍ਰਿਕਟ ਬਣ ਗਿਆ ਜੀ, ਪਿੰਡ ਪੰਜ ਵੜ, ਉੱਥੇ ਪੰਜ ਵੜ ਖੁਰਦ ਅਤੇ ਪੰਜ ਵੜ ਕਲਾਂ, ਠੀਕ, ਉੱਥੋਂ ਅਸੀਂ ਬਿਲੋਂਗ ਕਰਦੇ ਹਾਂ, ਪਿੰਡ ਸਾਡਾ ਪੰਜ ਵੜ ਹੈ। ਸਾਡੀ ਅੱਧੀ ਬਰਾਦਰੀ ਜਿਹੜੀ ਆ ਉਹ ਉੱਠ ਕੇ ਆ ਗਈ ਸੀ 1890 ਦੇ ਵਿੱਚ, 1890 ਦੇ ਜਦੋਂ 12 ਬਾਅਦ ਹੋਈਆਂ, ਅਤੇ ਅੱਧੀ ਫੈਮਿਲੀ ਜਿਹੜੇ ਅੱਧੇ ਨੇ ਉਹ ਬਾਅਦ 'ਚ ਆਏ ਨੇ ਜਦੋਂ 47 ਦਾ ਟਾਈਮ, 47 ਦਾ ਟਾਈਮ ਸਾਡੇ ਇੱਧਰ ਆ ਕੇ ਉਸ ਪਿੰਡ ਤੋਂ ਉੱਠ ਕੇ ਆਏ ਜਿਹੜੇ, ਉਹਨਾਂ ਸਾਡੀ ਬਰਾਦਰੀ 'ਚੋਂ ਦੋ ਪਿੰਡ ਛੇ ਚੱਕ ਪੰਜ ਵੜ, ਸਜਾਦਾ ਸੱਤ ਚੱਕ ਪੰਜ ਵੜ, ਅਤੇ ਸਾਦਕਾਬਾਦ ਵੀ ਬੈਠੇ ਨੇ, ਰਹੀਮਯਾਰ ਖਾਂ ਡਿਸਟ੍ਰਿਕਟ, ਰਹੀਮਯਾਰ ਖਾਂ ਸਾਦਕਾਬਾਦ ਸਾਡੀ ਬਰਾਦਰੀ। ਠੀਕ, ਜਦੋਂ ਤੁਸੀਂ ਇਹ ਕੰਮ ਸ਼ੁਰੂ ਕੀਤਾ ਬਹੁਤ ਘੱਟ ਲੋਕ ਕੰਮ ਕਰਦੇ ਸੀ, ਤੁਸੀਂ ਉਹਨਾਂ ਬੰਦਿਆਂ 'ਚੋਂ ਜਿਨ੍ਹਾਂ ਨੇ ਇਸ ਕੰਮ ਨੂੰ ਸ਼ੁਰੂ ਕੀਤਾ, ਅਸੀਂ ਵੀ ਬਿਲਾਸ਼ੁਬਾ ਤੁਹਾਡੇ ਵੱਲ ਦੇਖ ਕੇ ਇਸ ਕੰਮ ਵਾਲੀ ਸਾਈਡ 'ਤੇ ਆਏ ਹਾਂ, ਔਰ ਸ਼ੁਰੂ ਸ਼ੁਰੂ ਦੇ ਵਿੱਚ ਤੁਸੀਂ ਸਾਡੀ ਬੜੀ ਰਹਿਨਮਾਈ ਵੀ ਕੀਤੀ ਇਸ ਕੰਮ 'ਚ, ਹੁਣ ਵੀ ਕਰਾਂਗੇ, ਹੁਣ ਵੀ ਕਰੋਗੇ, ਠੀਕ ਹੋ ਗਿਆ। ਅਤੇ ਇਹ ਆਪਣਾ ਕਿਸ ਤਰ੍ਹਾਂ ਇੰਸਪਾਇਰ ਕਿਸ ਬੰਦੇ ਤੋਂ ਹੋਏ ਸੀ ਤੁਸੀਂ ਜਿਹੜਾ? ਇੰਸਪੀਰੇਸ਼ਨ ਦੀ ਜੇ ਗੱਲ ਕਰੀਏ, ਕੋਈ ਇੰਸਪੀਰੇਸ਼ਨ ਜਿਹੜੀ ਅਸੀਂ ਕਹਿੰਦੇ ਹਾਂ ਨਾ ਵੀ ਆਪਣੇ ਵੱਡਿਆਂ ਦੀ ਰਾਹੀਂ, ਉਹ ਸਾਡੇ ਹੱਡਾਂ ਦੇ ਵਿੱਚ ਆ। ਇੰਸਪੀਰੇਸ਼ਨ ਦੀ ਜੇ ਆਪਾਂ ਗੱਲ ਕਰੀਏ ਕਿ ਉਹ ਗੱਲਾਂ ਬਾਤਾਂ ਕਿਵੇਂ ਉੱਥੋਂ ਉੱਠ ਕੇ ਆਏ, ਮੈਂ ਅਕਸਰ ਹੀ ਕੋਟ ਕਰਦਾ ਹੁੰਦਾ ਆਪਣੀ ਗੱਲ, ਮੇਰੇ ਬਜ਼ੁਰਗ, ਮੇਰੇ ਵਾਲਦ ਸਾਹਿਬ, ਮੇਰੇ ਦਾਦਾ ਜੀ ਉਮਰ ਯਾਰ ਨੰਬਰਦਾਰ, ਅੱਗੋਂ ਮੇਰੇ ਦਾਦਾ ਜੀ ਫਾਦਰ ਜੀ ਅੱਬੂ ਜੀ ਬਸ਼ੀਰ ਨੰਬਰਦਾਰ, ਉਹ ਮੈਨੂੰ ਅਕਸਰ ਔਕਾਤ ਨਾ ਕਹਿਣਾ ਕਿਸਾਨ ਸਾਹਿਬ ਯਾਰ ਮੈਨੂੰ ਨਾ ਉੱਥੇ ਮੇਰੇ ਪੀਰਾਂ ਦੀ ਦਰਗਾਹ ਵਾ, ਅਸੀਂ ਚਿਸ਼ਤੀ ਸਾਹਿਬ ਵੀ ਜਿਹੜੇ ਉਹਨਾਂ ਦੇ ਮਰੀਦ ਆ, ਠੀਕ ਆ, ਸਾਡੇ ਉਹਨਾਂ ਬਜ਼ੁਰਗਾਂ ਤੋਂ ਅੱਗੋਂ ਮੇਰੇ ਪੜਦਾਦਾ ਜੀ ਦਾ ਦਰਬਾਰ, ਤੁਹਾਡਾ ਸਿਲਸਿਲਾ ਉਹ ਸਿਲਸਿਲਾ, ਅਤੇ ਉਹਨਾਂ ਦਾ ਬੜਾ ਉਨਸੇ ਪਿਆਰ ਆਪਣੇ ਪੀਰਾਂ ਦੇ ਨਾਲ, ਉਹਨਾਂ ਦੀ ਦਰਗਾਹ ਉੱਥੇ ਆ, ਅੱਜ ਵੀ ਹੈ ਜੀ ਪਿੰਡ ਪੰਜਵੜ ਦੇ ਵਿੱਚ, ਮੈਨੂੰ ਕਿਸੇ ਵੇਲੇ ਉੱਥੇ ਤੋਂ ਲੈ ਚੱਲ। ਅੱਛਾ, ਉਹ ਇੰਨਾ ਉਦੋਂ ਨਹੀਂ ਸੀ, ਅੱਜ ਤੋਂ 5-7 ਸਾਲ ਪਹਿਲਾਂ ਦੀ ਗੱਲ ਕਰਦੇ ਹਾਂ ਵੀ ਕਿਸ ਤਰ੍ਹਾਂ ਜਾਣਾ, ਹੁਣ ਤੱਕ ਬਲਕਿ ਹੁਣ ਵੀ ਗੱਲ ਕਰੀਏ, ਮੈਂ ਬੜੀ ਕੋਸ਼ਿਸ਼ ਕੀਤੀ ਹਲੇ ਤੱਕ ਨਹੀਂ ਵੀਜ਼ੇ ਦਾ ਜੁਗਾੜ ਨਹੀਂ ਹੋ ਰਿਹਾ। ਸੋ ਉਹਨਾਂ ਦੀ ਡੈਥ ਹੋ ਗਈ, ਉਹਨਾਂ ਦੀ ਡੈਥ ਤੋਂ ਬਾਅਦ ਬੜਾ ਫੀਲ ਹੋਇਆ ਯਾਰ ਆਪਾਂ ਅੱਬਾ ਜੀ ਦੀ ਨਾ ਵਾਲਦ ਸਾਹਿਬ ਦੀ ਖਾਹਿਸ਼ ਪੂਰੀ ਨਹੀਂ ਕੀਤੀ, ਖਾਹਿਸ਼ ਪੂਰੀ ਨਹੀਂ ਕੀਤੀ, ਉਹ ਦਿਲ 'ਚ ਕਿਤੇ ਨਾ ਕਿਤੇ ਮਲਾਲ ਜਿਹਾ ਜਿਵੇਂ ਕੋਈ ਕਮੀ ਜੀ ਹੈ। ਸੋ ਇੱਕ ਇਹ ਵੀ ਗੱਲ ਫਿਰ ਦਾਦਾ ਜੀ ਮੈਨੂੰ ਦੱਸਣਾ ਵੀ ਜਦੋਂ ਪਾਕਿਸਤਾਨ ਨਹੀਂ ਸੀ ਬਣਿਆ, ਬਜ਼ੁਰਗਾਂ ਦਾ ਮੇਲਾ ਹੁੰਦਾ ਸੀ, ਉੱਧਰੋਂ ਵੀ ਆਉਂਦੇ ਸੀ, ਨਾਲ ਦਾ ਪਿੰਡ ਆ ਭਾ ਮੁੱਲਾਪੁਰ, ਉੱਥੋਂ ਦੇ ਬੜੇ ਵੱਡੇ ਸਰਦਾਰ ਸੀ, ਸਰਦਾਰ ਅਮਰੀਕਾ ਸਿੰਘ, ਉਹ ਆਉਂਦੇ ਹੁੰਦੇ ਸੀ, ਕਹਿੰਦਾ ਉਹਨਾਂ ਨੂੰ ਅਸੀਂ ਕਹਿਣਾ ਵੀ ਕਵਾਲੀ, ਸਪੈਸ਼ਲੀ ਕਵਾਲੀ ਹੁੰਦੀ ਹੈ ਸਾਡੇ ਮੇਲੇ 'ਤੇ ਵੀ ਆ ਜਾਓ ਬਹਿ ਜਾਓ, ਬਹਿ ਕੇ ਕਵਾਲੀ ਸੁਣਦੇ, ਉਹਨਾਂ ਇਹਤਰਾਮਨ ਖਲੋਤੇ ਹੀ ਰਹਿਣਾ ਵੀ ਨਹੀਂ ਅਸੀਂ ਬਾਈ ਖਲੋ ਕੇ ਸੁਣਨੀ। ਉਹ ਦਾਦਾ ਜੀ ਮੇਰੇ ਦੱਸਦੇ ਮੈਨੂੰ ਯਾਦ ਆ ਉਹਨਾਂ ਨਾਲ ਵੀ ਉਹ ਖੂੰਡਾ ਵੱਡਾ ਹੁੰਦਾ ਸੀ ਉਹਦੇ ਕੋਲ ਅਮਰੀਕਾ ਸੀ, ਉਹਨਾਂ ਇੱਥੇ ਦੇ ਰਹਿਣਾ ਆਪਣੇ ਥੋੜੀ ਥੱਲੇ ਅਤੇ ਖਲੋਤੇ ਹੀ ਸੁਣਦੇ ਰਹਿਣਾ ਸਾਰੀ ਸਾਰੀ ਰਾਤ, ਬੜੀ ਗੱਲ, ਕਵਾਲੀ ਸੁਣ ਰਹਿਣਾ ਅਤੇ ਪਿਆਰ ਬੜਾ ਸੀ ਉਹਨਾਂ ਦੇ ਨਾਲ, ਕਿਉਂ ਪੈਲੀ ਸਾਂਝੀ ਸੀ ਵੀ ਸਾਡਾ ਪਿੰਡ ਅਤੇ ਮੁੱਲਾਪੁਰ ਦੀ ਪੈਲੀ ਸਾਂਝੀ ਹੈ, ਉਹਨਾਂ ਨਾਲ ਸਾਂਝਾ ਸੀਗਾ, ਉਹ ਪੱਠੇ ਪੁੱਠੇ ਵੱਢ ਲਿਆਉਂਦੇ ਸਾਡੇ ਜਿਹੜੇ, ਉਹਨਾਂ ਦੀ ਪੈਲੀ ਖੁੱਲੀ ਸੀ ਸਾਡੇ ਇੱਧਰ ਪੈਲੀ ਥੋੜ੍ਹੀ ਸੀ, ਠੀਕ ਆ, ਉਹਨਾਂ ਦੇ ਪੱਠੇ ਪੁੱਠੇ ਵੱਧ ਲਿਆਉਣੇ, ਕੋਈ ਲਾਮਾ ਲੂਮਾ ਵੀ ਆ ਜਾਣਾ ਤੁਹਾਡੇ ਪਿੰਡ ਦਾ ਫਲਾਣਾ ਪੱਠੇ ਵੱਢ ਲਿਆ, ਠੀਕ ਹੈ।
ਸੋ ਉਹਨਾਂ ਨਾਲ ਉਸ ਪਿਆਰ ਵਾਹਵਾ ਸੀ, ਗੱਲਾਂ ਬਾਤਾਂ ਸੁਣਦੇ ਰਹੇ, ਦਾਦਾ ਜੀ ਜਾਂਦੇ ਵੀ ਰਹੇ ਆਪਣਾ ਪਿੱਛੇ, ਪਿੰਡ ਵੀ 65-70 ਤੱਕ ਜਾਂਦੇ ਵੀ ਰਹੇ, ਉਦੋਂ ਏਡਾ ਪ੍ਰੋਬਲਮ ਨਹੀਂ ਸੀ, ਉਦੋਂ ਨਹੀਂ ਸੀ, ਉਦੋਂ ਤਾਂ ਰਾਹਦਾਰੀ ਲੈ ਚਾਹੀਦੀ ਸੀ, ਉਦੋਂ ਨਿਕਲ ਜਾਂਦੇ ਸੀ ਬੰਦੇ, ਚੱਲ ਜਾਂਦੇ ਸੀਗੇ। ਹਾਂਜੀ, ਸੋ ਇਸ ਤਰ੍ਹਾਂ ਇੰਸਪੀਰੇਸ਼ਨ ਫਿਰ ਫੇਸਬੁੱਕ 'ਤੇ ਆਸਤਾ ਆਸਤਾ ਪਹਿਲਾਂ ਤੋਂ ਕਿੱਥੋਂ ਵੀ ਪਿਆਰ ਹੈਗਾ ਸੀ। ਫਿਰ 2015 ਦੀ ਗੱਲ, ਹਾਂ 2015 ਦੇ ਵਿੱਚ ਮੈਂ ਜੋਬ ਕਰਦਾ ਸਾਂ ਲਿਓ ਦਾ, ਤੇ ਉਦੋਂ ਮੇਰੇ ਦੋਸਤ ਹਨ ਕਾਫੀ, ਤਰਲੋਚਨ ਮੰਜ ਦਾ ਮੈਂ ਜ਼ਿਕਰ ਕਰਾਂਗਾ, ਹੋਰ ਕਾਫੀ ਸਾਰੇ ਦੋਸਤ ਨੇ, ਉਹਨਾਂ ਨਾਲ ਰਾਬਤੇ ਰਹਿੰਦੇ ਸੀ, ਤੇ ਉਹ ਉਦੋਂ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਈ ਸੀ ਨਾ ਉੱਥੇ। ਹਾਂਜੀ ਹਾਂਜੀ ਹਾਂਜੀ, ਤੇ ਉਹਦੇ 'ਤੇ ਇੱਕ ਵੀਡੀਓ ਮੈਂ ਪਾਈ ਨਾ। ਅੱਛਾ, ਆਪਣਾ ਰਿਐਕਸ਼ਨ, ਉਹ ਵੀ ਮੈਂ ਸੋਸ਼ਲ ਮੀਡੀਆ 'ਤੇ ਨਹੀਂ, ਮੈਂ ਉਹਨੂੰ ਵਟਸਐਪ 'ਤੇ ਕਰਕੇ ਵੀ ਸਿੰਪਥੀ ਵੀ, ਚਲੋ ਜੇ ਤੁਹਾਨੂੰ ਵੀ ਤੁਹਾਡਾ ਗ੍ਰੰਥ ਹੈ, ਮਜ਼ਹਬੀ ਤੁਹਾਡਾ ਗੁਰੂ ਆ, ਅਸੀਂ ਵੀ ਕਦਰ ਕਰਦੇ ਜੀ, ਹੋਈ ਹੈ ਤੇ ਮਾੜਾ ਹੋਇਆ, ਮਾੜਾ ਹੋਇਆ, ਉਹ ਬੜੀ ਵਾਇਰਲ ਹੋਈ। ਫਿਰ ਉਸ ਤੋਂ ਥੋੜਾ ਜਿਹਾ ਲੋਕਾਂ ਨੇ ਕੰਟੈਕਟ ਕਰਨਾ ਸ਼ੁਰੂ ਕਰਤਾ, ਕੰਟੈਕਟ ਬਣਾਉਣਾ ਸ਼ੁਰੂ ਕਰ ਦਿੱਤਾ। ਫਿਰ ਉਸੇ ਦੌਰਾਨ ਮੈਂ ਰੀਅਲ ਸਟੇਟ ਦਾ ਕੰਮ ਸ਼ੁਰੂ ਕਰ ਲਿਆ ਸੀ ਨੌਕਰੀ ਕਰਨ ਦਾ ਹੀ, ਉਦੋਂ ਹੀ ਭੁਪਿੰਦਰ ਸਿੰਘ ਲਵਲੀ ਉਹ ਮੇਰੇ ਨਾਲ ਜੁੜ ਗਿਆ, ਮੇਰਾ ਬਿਜ਼ਨਸ ਪਾਰਟਨਰ ਥੋੜੇ ਟਾਈਮ 'ਚ ਬਣ ਗਿਆ ਸੀ, ਅੱਜ 6-5 ਸਾਲ ਹੋ ਗਏ ਇਕੱਠੇ ਹੀ ਠੀਕ ਆ ਕੰਮ ਕਰਦੇ। ਫਿਰ ਉਹਦੇ ਨਾਲ ਕਰਕੇ ਫਿਰ ਆਈਡੀਆਜ਼ ਆਉਣੇ ਸ਼ੁਰੂ ਹੋ ਗਏ, ਪਹਿਲਾਂ ਮੋਬਾਈਲ 'ਤੇ ਕੰਮ ਕਰਨਾ ਸ਼ੁਰੂ ਕੀਤਾ ਆਸਤਾ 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 ਆਸਤਾ। ਪਹਿਲੇ ਅਸੀਂ 3 ਸਾਲ ਫੇਸਬੁੱਕ 'ਤੇ ਕੀਤਾ ਜੀ, ਕਿਉਂ ਫੇਸਬੁੱਕ ਨੂੰ ਹੀ ਅਸੀਂ ਲੈ ਕੇ ਚੱਲਦੇ ਨੇ, ਪਹਿਲਾਂ ਤਾਂ ਪਤਾ ਹੀ ਨਹੀਂ ਸੀ ਪੇਜ ਯੂਟਿਊਬ ਬਾਰੇ, ਐਡਾ ਮਾਲੂਮਾਤ ਨਹੀਂ ਸੀ ਲੋਕਾਂ ਨੂੰ, ਫੇਸਬੁੱਕ ਪੇਜ ਦਾ ਵੀ ਨਹੀਂ ਸੀ ਪਤਾ ਕੀ ਹੁੰਦਾ। ਆਸਤਾ ਆਸਤਾ ਉਹ ਡਿਵੈਲਪ ਕੀਤਾ, ਫਿਰ ਕਿਸੇ ਦੱਸਿਆ ਯਾਰ ਯੂਟਿਊਬ ਬਣਾ ਲਓ, ਉਹ 'ਤੇ ਲਾਈਫ ਟਾਈਮ ਹੈ, ਕਿਉਂਕਿ ਫੇਸਬੁੱਕ ਜਿਹੜਾ ਇੱਕ ਵਾਲ ਹੈ, ਵਾਲ ਮਤਲਬ ਤੁਹਾਡੇ ਸਾਹਮਣੇ ਕੋਈ ਚੀਜ਼ ਆਈ ਹੈ, ਦੀਵਾਰ ਹੈ, ਤੁਸੀਂ ਵੇਖ ਲਈ ਤੇ ਖਤਮ ਹੋ ਗਈ। ਜਿਹੜੀ ਯੂਟਿਊਬ ਆ ਇਹ ਸਰਚ ਇੰਜਨ ਆ, ਇਹਦੇ ਲਈ ਤੁਸੀਂ ਲਾਈਫ ਟਾਈਮ ਹੈ, ਜਦੋਂ ਮਰਜ਼ੀ ਆਪਣਾ ਡਾਟਾ ਤੁਸੀਂ ਵੇਖ ਸਕਦੇ। ਇਸੇ ਤਰ੍ਹਾਂ ਫਿਰ ਉਹ ਜਦੋਂ ਲਵਲੀ ਆ ਗਿਆ, ਉੱਥੋਂ ਤੋਂ ਕੰਮ ਜ਼ੋਰ ਨਾਲ ਸ਼ੁਰੂ ਕਰ ਦਿੱਤਾ, ਹਿਸਟਰੀ 'ਚ ਥੋੜ੍ਹਾ ਇੰਟਰਸਟ ਪੈਦਾ ਹੋ ਗਿਆ। ਪਹਿਲਾਂ ਅਸੀਂ ਇਹਦੇ ਤੋਂ ਪਹਿਲਾਂ ਵੀਡੀਓਜ਼ ਤੋਂ ਪਹਿਲਾਂ ਅਸੀਂ ਸ਼ੁਰੂ ਕੀਤਾ, ਤੇ ਜਿੰਨੀਆਂ ਹਿਸਟੋਰੀਕਲ ਬਿਲਡਿੰਗ ਨੇ ਪਾਕਿਸਤਾਨ ਦੇ ਵਿੱਚ ਸਿੱਖਾਂ ਦੇ ਰਿਲੇਟਡ, ਉਹਨਾਂ ਦਾ ਡਾਟਾ ਇਕੱਠਾ ਕੀਤਾ, ਕੋਈ 300-350 ਜਿਹੜੀਆਂ ਹਿਸਟੋਰੀਕਲ ਬਿਲਡਿੰਗਾਂ ਨੇ, ਗੁਰਦੁਆਰੇ ਨੇ, ਉਹਨਾਂ ਦੀ ਫੋਟੋਗ੍ਰਾਫੀ ਕਰਨੀ ਸ਼ੁਰੂ ਕਰ ਦਿੱਤੀ। ਉਹ 300-350 ਅਸੀਂ ਪੂਰਾ ਪਾਕਿਸਤਾਨ ਇੱਕ ਵਾਰੀ ਫਿਰ ਲਿਆ ਜੀ। ਤੁਸੀਂ ਉਹ ਜਿਹੜਾ ਕੰਮ ਕੀਤਾ ਨਾ, ਉਹ ਇੱਕ ਚੀਜ਼ਾਂ ਜਿਹੜੀ ਘਰ ਬੈਠੇ ਲੋਕ ਉਹਨਾਂ ਨੂੰ ਕਦੇ ਜ਼ਿੰਦਗੀ 'ਚ ਨਹੀਂ ਦੇਖ ਸਕਦੇ ਸੀ, ਬਲਕਿ ਉਹਨਾਂ ਨੂੰ ਪਤਾ ਹੀ ਨਹੀਂ ਸੀ ਵੀ ਕਿੱਥੇ ਕਿੱਥੇ ਆ। ਤੁਸੀਂ ਉਹਨਾਂ ਦੀ ਨਿਸ਼ਾਨਦੇਹੀ ਕੀਤੀ। ਹਾਂ, ਨਿਸ਼ਾਨਦੇਹੀ ਉਹ ਨਾ ਸਿਰਫ ਨਿਸ਼ਾਨਦੇਹੀ ਕੀਤੀ, ਬਲਕਿ ਉਹਨਾਂ ਨੂੰ ਵੀਡੀਓ ਦੇ ਰਾਹੀਂ ਦਿਖਾਈਆਂ ਵੀ ਆ, ਉਹਨਾਂ ਦੀਆਂ ਡਾਕੂਮੈਂਟਰੀਆਂ, ਡਾਕੂਮੈਂਟਰੀਆਂ ਉਹਦੀ ਤਾਰੀਖ ਸਾਰੀ ਦੱਸੀ। ਸੋ ਇਸ ਤਰ੍ਹਾਂ ਲੋਕ ਜੁੜਨੇ ਸ਼ੁਰੂ ਹੋ ਗਏ, ਤੇ ਉਹ ਬਜ਼ੁਰਗਾਂ ਦੀਆਂ ਦੱਸੀਆਂ ਹੋਈਆਂ ਗੱਲਾਂ, ਤੇ ਫਿਰ ਆਪ ਜਦੋਂ ਆਬਜ਼ਰਵ ਕੀਤੀਆਂ, ਵਾਕਈ ਯਾਰ ਪਹਿਲਾਂ ਜਿਵੇਂ ਆਪ ਬਾਬੇ ਦੱਸਦੇ ਆ, ਸਾਰਾ ਕੁਛ ਇੱਕੋ ਜਿਹਾ ਸੀ, ਕੀ ਹੋਇਆ, ਇਹ ਹਾਲਾਤ ਕੀ ਬਣੇ। ਫਿਰ ਉਹ ਉਹਦੇ 'ਤੇ ਥੋੜ੍ਹੀ ਰਿਸਰਚ ਕਰਨੀ ਸ਼ੁਰੂ ਕਰਤੀ ਵੀ ਇਹ ਹੋਇਆ ਕਿ, ਫਿਰ ਉਹ ਆਸਤਾ ਆਸਤਾ ਵੀਡੀਓ ਨੂੰ ਚਲੇ ਗਏ, ਫਿਰ ਆਸਤਾ ਆਸਤਾ ਯੂਟਿਊਬ ਚੈਨਲਾਂ ਨੂੰ ਚਲੇ ਗਏ। ਸਭ ਤੋਂ ਪਹਿਲੇ ਤੁਸੀਂ ਵੀਡੀਓ ਕਿਹਦੀ ਬਣਾਈ ਸੀ, ਜਿਹੜੀ ਜੋ ਤੁਸੀਂ ਯੂਟਿਊਬ 'ਤੇ ਚੜ੍ਹਾਈ, ਬਕਾਇਦਾ ਚੈਨਲ ਜਦੋਂ ਬਣਾਇਆ? ਉਹ ਪਿੰਡ ਗਹਿਰੀ ਮੰਡੀ ਦੇ ਬਜ਼ੁਰਗ ਨੇ ਜੀ, ਉਹਨਾਂ ਦੀ ਵੀਡੀਓ ਮੈਂ ਬਿਲਕੁਲ ਜਿੱਥੇ ਮੇਰਾ ਦਫ਼ਤਰ ਹੈ ਬਾਹਰ ਪਾਰਕ 'ਚ ਬਹਿ ਕੇ ਬਣਾਈ ਸੀ ਪਹਿਲੀ ਵੀਡੀਓ, ਉਹਨਾਂ ਦੀ ਬਣਾ ਕੇ ਬਾਈ, ਉਹਦਾ ਬੜਾ ਅੱਛਾ ਰਿਸਪੋਂਸ ਆਇਆ। ਫਿਰ ਆਸਤਾ ਆਸਤਾ ਪ੍ਰੋਪਰ ਇੰਟਰਸਟ ਵੀ ਬਣਦਾ ਗਿਆ ਤੁਹਾਡਾ, ਜ਼ਾਹਰੀ ਗੱਲ ਹੈ ਜਿੰਨੀ ਦੇਰ ਹਲਾਸ਼ੀਰੀ ਨੇ ਮਿਲੇ, ਕੋਈ ਸ਼ਾਬਾਸ਼ੀ ਨਾ ਮਿਲੇ, ਉਨੀ ਦੇਰ ਕੰਮ ਤੇ ਹੁੰਦਾ ਹੀ ਨਹੀਂ। ਜੇ ਮੈਂ ਵੀਡੀਓ ਪਾਈ ਆ, ਕੋਈ ਦੱਸ ਲਓ, ਕਹਿਣ ਵੀ ਬਹੁਤ ਅੱਛੀ ਬਣੀ ਆ, ਤੁਸੀਂ ਇਹਨੂੰ ਕੀਪ ਇਟ ਅਪ ਕਰੋ, ਕੰਮ ਵਧੀਆ, ਬਿਲਕੁਲ ਫੇਰ ਹੀ ਕਰਦਾ। ਜੇ ਬੰਦਾ ਕਹੇ ਨਹੀਂ ਯਾਰ, ਗਵਾਹੀ ਮਿਲ ਜਾਂਦੀ ਕਿ ਬਾਬਾ ਜੀ ਨੇ ਜਿਹੜੇ ਪਿੰਡਾਂ ਦੇ ਨਾਂ ਲਏ ਆ ਜੀ, ਉਹ ਹੈਗੇ ਆ ਲੈ ਸਾਡੇ ਲਾਗੇ ਤੋਂ, ਉੱਥੋਂ ਦੇ ਲੋਕਾਂ ਨੇ ਰਾਬਤਾ ਕਰਦੇ ਆ। ਅੱਛਾ ਜੀ, ਇਹ ਜਦੋਂ ਤੁਸੀਂ ਕੰਮ ਸ਼ੁਰੂ ਕੀਤਾ, ਇਹ ਆਪਣਾ ਇਹਦੇ ਵਿੱਚ ਤੁਹਾਨੂੰ ਕਿਸ ਤਰ੍ਹਾਂ ਦੀਆਂ ਕੋਈ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ, ਜੋ ਪਿੰਡਾਂ 'ਚ ਜਾਂਦੇ ਸੀ ਲੋਕ ਸਵਾਲ ਕਰਦੇ ਸੀ ਵੀ ਕੀ ਲੈਣ ਆ ਗਏ ਆ, ਅਕਸਰ ਸਾਨਾ ਵੀ ਸਵਾਲ ਕਰਦੇ ਵੀ ਤੁਹਾਨੂੰ ਕੀ ਲੱਭਾ ਤਾ ਇਹਦੇ ਵਿੱਚ, ਲੱਭਦਾ ਕੀ ਹੈ? ਮੈਂ ਉਹ ਦੱਸਦਾ, ਮੈਂ ਅਕਸਰ ਹੀ ਕਹਿੰਦਾ ਹੁੰਦਾ ਵੀ ਜਦੋਂ ਅਸੀਂ ਇਹ ਕੰਮ ਸ਼ੁਰੂ ਕੀਤਾ, ਉਹਦੇ ਵਿੱਚ ਸਾਨੂੰ ਪਲੱਸ ਪੁਆਇੰਟ ਇਹ ਸੀ ਕਿ ਸਾਨੂੰ ਇਸ ਤਰ੍ਹਾਂ ਦੀ ਔਕਵਰਡ ਨਹੀਂ ਆਈ, ਪਲੱਸ ਪੁਆਇੰਟ ਇਹ ਸੀ ਮੇਰੇ ਨਾਲ ਹੁੰਦਾ ਸੀ ਸਰਦਾਰ। ਇਸ ਚੀਜ਼ ਦਾ ਤੁਹਾਨੂੰ ਵਾਕਈ ਬਹੁਤ ਬੈਨੀਫਿਟ ਸੀ, ਕਿਉਂਕਿ ਲੋਕ ਸਰਦਾਰ ਨੂੰ ਦੇਖ ਕੇ ਪਿੰਡਾਂ 'ਚ ਉਹ ਸਵਾਲ ਸਵੂਲ ਤਾਂ ਵੈਸੇ ਭੁੱਲ ਜਾਂਦੇ, ਸਾਰਾ ਪਿੰਡ ਦਰਸ਼ਨ ਕਰਨ ਨਹੀਂ ਆ ਜਾਂਦੇ ਸੀ, ਸਾਰਾ ਪਿੰਡ ਇਕੱਠਾ, ਇਸ ਤੋਂ ਇਸ ਗੱਲੋਂ ਔਕਵਰਡ ਨਹੀਂ ਆਈ। ਹਾਂ, ਉਵੇਂ ਹਲਕਾ ਭਾਵ 'ਚ ਲੋਕ, ਤੁਹਾਨੂੰ ਵੀ ਫੀਲ ਹੋਇਆ ਹੋਗਾ, ਫੇਸ ਹੋਇਆ ਹੋਗਾ, ਮੈਨੂੰ ਅੱਜ ਦੀ ਗੱਲ ਹੈ, ਮੈਨੂੰ ਮੇਰਾ ਬੁਰਾ ਲੰਗੋਟੀਆ ਯਾਰ ਪੁਲਿਸ ਦੀ ਜੋਬ 'ਚ ਵਿੱਚ, ਉਹ ਫੋਨ ਕਰਕੇ ਸਰਦਾਰ ਜੀ ਸਤਿ ਸ਼੍ਰੀ ਅਕਾਲ, ਕਿਤੇ ਸਿੱਖ ਦੀ ਨਹੀਂ ਹੋ ਗਏ। ਸੋ ਉਹ ਪਹਿਲਾਂ ਹੁੰਦਾ ਸੀ ਯਾਰ ਕੀ ਕਰਦੇ, ਫਿਰ ਆਸਤਾ ਆਸਤਾ ਉਹ, ਜੇ ਆਪਣੀ ਫੈਮਿਲੀ ਦੀ ਗੱਲ ਕਰਦੇ ਹਾਂ, ਦੋਸਤਾਂ ਦੀ ਗੱਲ ਕਰਦੇ ਹਾਂ, ਆਸਤਾ ਆਸਤਾ ਉਹ ਇਸ ਗੱਲ 'ਤੇ ਅਸੀਂ ਉਹਨਾਂ ਨੂੰ ਐਗਰੀ ਕਰ ਲਿਆ ਵੀ ਨਹੀਂ, ਇਹਨਾਂ 'ਤੇ ਬੜਾ ਵਧੀਆ ਕੰਮ ਕਰ ਲਿਆ ਯਾਰ, ਇਹ ਕਹਿੰਦਾ ਹਿਸਟਰੀ ਕ੍ਰੀਏਟ ਕਰ ਲਈ, ਐਡਾ ਵੱਡਾ ਚੈਨਲ ਬਣਾ ਲਿਆ ਵੀ ਲੋਕ ਇੰਨੀ ਦੁਨੀਆ ਜੁੜ ਗਏ। ਦੇਖੋ ਜੀ, ਇਹ ਜਿਹੜੀ ਉਹ ਵੀ ਇੱਜ਼ਤ ਕਰਨ ਲੱਗ ਗਏ, ਬਿਲਕੁਲ, ਇਹ ਜਿਹੜਾ ਕੰਮ ਕਰਦੇ ਹਾਂ ਆਪਾਂ ਸਾਰੇ ਜਣੇ, ਇਹਦੇ ਨਾਲ ਉਹ ਬੰਦੇ ਜਿਹੜੇ
ਵਿਚਾਰੇ ਉੱਠ ਕੇ ਕਹਿ ਲਓ ਵੀ ਆਪਣੀ ਮਰਜ਼ੀ ਨਾਲ ਕਿਤੇ ਨਹੀਂ ਜਾ ਆ ਸਕਦੇ, ਉਹਨਾਂ ਨੇ ਆਪਣੇ ਘਰ ਬੈਠੇ ਆਪਣੇ ਪਿੰਡ ਦੇ ਲੋਕਾਂ ਦੀਆਂ ਗੱਲਾਂ ਬਾਤਾਂ ਸੁਣ ਲਈਆਂ। ਢਿੱਲੋਂ ਸਾਹਿਬ ਅੱਜ ਤੱਕ ਕੋਈ ਕਿੰਨੀਆਂ ਕੁ ਫੈਮਿਲੀਆਂ ਨੂੰ ਮਿਲਾ ਚੁੱਕੇ ਹੋ ਤੁਸੀਂ? ਫੈਮਿਲੀਆਂ ਦੀ ਜੇ ਗੱਲ ਕਰੀਏ ਤਾਂ ਜਿਹਨਾਂ ਦਾ ਪਤਾ ਵੀ ਨਹੀਂ ਹੈ, ਤਾਂ ਬਹੁਤ ਸਾਰੀਆਂ ਚੈਨਲ ਦੇ ਰਾਹੀਂ ਜਿਹਨਾਂ ਦੇ ਇੱਕ ਦੂਜੇ ਨਾਲ ਅਸੀਂ ਕੋਸ਼ਿਸ਼ ਕਰੀਦੀ ਹੈ ਯਾਰ ਇੱਕ ਬੰਦਾ ਜਾਂ ਮੈਂ ਜਾਂ ਤੁਸੀਂ ਕਿੰਨੇ ਕੁ ਦਾ ਇੱਕ ਦੂਜੇ ਨਾਲ ਗੱਲ ਕਰਾ ਸਕਦੇ ਹਾਂ। ਜਿਵੇਂ ਸਾਂਝੀ ਸੱਥ ਪ੍ਰੋਗਰਾਮ ਚਲਾਇਆ ਉਹਦੇ 'ਚ ਆਖੀਦਾ ਵੀ ਜਿਹੜਾ ਜਿੱਥੋਂ ਦਾ ਹੈਗਾ ਆਪਣਾ ਨੰਬਰ ਛੱਡ ਦਿਉ ਤੁਹਾਨੂੰ ਕੰਟੈਕਟ ਕਰ ਲਿਆ, ਇੱਕ ਅੱਧੀ ਪੋਸਟ ਪਾ ਲਈ ਦੀ ਉਹਦੇ ਰਾਹੀਂ ਬੜੇ ਲੋਕ ਜੁੜ ਜਾਂਦੇ ਆ ਇੱਕ ਦੂਜੇ ਦੇ ਨਾਲ। ਹੁਣ ਮੇਰੇ ਤੱਕ ਹੁਣ ਤੱਕ ਮੇਰਾ ਖਿਆਲ ਹੈ ਜਿੰਨੀ ਗਿਣਤੀ ਦੇ ਮੁਤਾਬਕ ਕੋਈ 150 ਤੋਂ 200 ਦੇ ਕੋਲ ਕੋਲ ਲੋਕਾਂ ਨੂੰ ਆਪਾਂ ਇੱਕ ਦੂਜੇ ਨਾਲ ਇੰਟਰੈਕਟ ਕਰਾ ਚੁੱਕੇ ਹਾਂ। ਮਤਲਬ ਉਹ ਲੋਕ ਜਿਹਨਾਂ ਦਾ ਪ੍ਰੋਪਰ ਰਿਸ਼ਤਾ ਵਾ, ਰਿਸ਼ਤਾ ਇਹ ਨਹੀਂ ਹੈ ਵੀ ਪਿੰਡ ਆ, ਪਿੰਡ ਵਾਲੇ ਤਾਂ ਹਜ਼ਾਰਾਂ ਨੇ ਲੋਕ ਜਿਹਨਾਂ ਦੇ ਆਪਸੀ ਕੰਟੈਕਟ। ਪਾਰਟੀਸ਼ਨ ਦੇ ਟਾਈਮ ਬਹੁਤ ਸਾਰੇ ਲੋਕ ਇੱਕ ਦੂਜੇ ਤੋਂ ਜੁਦਾ ਹੋ ਗਏ ਸੀਗੇ, ਜਿਹਨਾਂ ਖਾਸ ਕਰ ਪਾਕਿਸਤਾਨ 'ਚੋਂ ਜਿਹੜੀਆਂ ਔਰਤਾਂ ਸੀ ਉੱਥੇ ਰਹਿ ਗਈਆਂ, ਹਾਂਜੀ ਉਹਨਾਂ ਦੀ ਔਲਾਦਾਂ ਨੇ ਇੱਕ ਦੂਜੇ ਨਾਲ ਰਾਬਤਾ, ਹਾਂ ਉਹਨਾਂ ਨੇ ਬਿਲਕੁਲ। ਇਹਦੇ 'ਚ ਸਾਰਿਆਂ ਨੂੰ ਵੱਡੀ ਕਾਮਯਾਬੀ ਜਿਹੜੀ ਆ ਮੈਂ ਅੱਜ ਤੱਕ ਜਿਹੜੀ ਕਮਾਈ ਕੀਤੀ ਆ, ਉਹ ਕਸੂਰ ਦਾ ਇੱਕ ਬੱਚਾ ਸੀ ਉਹ ਗਲਤੀ ਦੇ ਨਾਲ ਬਹੁਤ ਬੜਾ ਕੰਮ ਚਲਾ ਗਿਆ, ਬਹੁਤ ਬੜਾ ਕੰਮ ਸੀ ਇੰਡੀਆ, ਉਹਦੀ ਆਪਾਂ ਆਵਾਜ਼ ਚੁੱਕੀ ਉੱਧਰੋਂ ਡੇਲੀ ਪੋਸਟ ਪੰਜਾਬੀ ਵਾਲੇ ਸਿਮਰਨਜੋਤ ਮੱਕੜ, ਲੱਖਾ ਸਿਧਾਣਾ, ਮਨਪ੍ਰੀਤ ਮੁੰਡਾ, ਉਹਨਾਂ ਸਾਰਿਆਂ ਨੇ ਰੈਲੀਆਂ ਕੱਢੀਆਂ, ਤਾਰੀਫ ਦੇ ਕਾਬਲ ਆ, ਸਾਰਾ ਕੁਝ ਕੀਤਾ, ਉਹ ਮੁੰਡਾ ਵਾਪਸ ਆ ਗਿਆ। ਉਹਦੀ ਮਾਂ ਨੇ ਕਿਸਾਨ ਸਾਹਿਬ ਜਿੰਨੀਆਂ ਦੁਆਵਾਂ ਦੇ ਛੱਡੀਆਂ ਨੇ ਔਰ ਦਿਲੋਂ, ਮੈਂ ਕਹਿੰਦਾ ਵੀ ਪੂਰੀ ਜ਼ਿੰਦਗੀ ਦੀ ਕਮਾਈ ਪੂਰੀ ਕਮਾਈ ਹੈ, ਬਿਲਕੁਲ ਸਹੀ ਗੱਲ। ਦੇਖੋ ਜੀ ਕੋਈ ਬੰਦਾ ਤੁਹਾਨੂੰ ਆਪਣੇ ਦਿਲੋਂ ਦੁਆ ਦਿੰਦਾ, ਆਪਣੇ ਘਰ ਬੈਠਾ ਤੁਹਾਨੂੰ ਪਤਾ ਵੀ ਨਹੀਂ ਹੁੰਦਾ ਕਿ ਮੇਰੇ ਲਈ ਦੁਆਵਾਂ ਕੋਈ ਕਰ ਰਿਹਾ, ਹਾਂਜੀ ਉਹ ਦੁਆਵਾਂ ਜਿਹੜੀਆਂ ਅਰਸ਼ ਤੱਕ ਜਾਂਦੀਆਂ, ਬਿਲਕੁਲ ਬਿਲਕੁਲ। ਉਸ ਮੈਂ ਇਹਨਾਂ ਨੂੰ ਵੀ ਉਸ ਮਾਂ ਨੇ ਜਿੰਨੀਆਂ ਦੁਆਵਾਂ ਦੇ ਦਿੱਤੀਆਂ ਨਾ ਸਾਡੀ ਪੂਰੀ ਜ਼ਿੰਦਗੀ ਦੀ ਕਮਾਈ ਉਹ, ਸਹੀ ਗੱਲ ਆ। ਕਿੱਦਾਂ ਤੁਸੀਂ ਆਹ ਕੰਮ ਕੀਤਾ ਇਹਦੇ ਨਾਲ, ਇੱਕ ਫੈਮਿਲੀ ਨੂੰ ਇੱਕ ਉਹਨਾਂ ਦਾ ਜਿੰਦਾ ਜਾਗਦਾ ਪੁੱਤ ਮੁੜ ਗਿਆ, ਤੇ ਜੇ ਆਵਾਜ਼ ਹੀ ਨਾ ਚੱਕਦੇ ਤਾਂ ਪਤਾ ਨਹੀਂ ਸੀ ਲੱਗਣਾ ਕਿੱਥੇ ਆ। ਹਾਂ ਇਹਦੇ ਵਿੱਚ ਮੁਖਾਲਫਤ ਹਰ ਬੰਦੇ ਨੂੰ ਆਪਣੇ ਦਾਇਰਾ ਕਾਰ 'ਚ ਰਹਿੰਦਿਆਂ ਹੋਇਆਂ ਕੋਈ ਸੋਚਣਾ ਚਾਹੀਦਾ ਕਿ ਅੱਜ ਦਿਨ ਚੜ੍ਹਿਆ ਨਾ, ਅੱਜ ਸ਼ਾਮ ਤੱਕ ਮੈਂ ਕੋਈ ਇੱਕ ਐਸਾ ਨੇਕੀ ਦਾ ਕੰਮ ਕਰਨਾ ਜਿਹਦੇ ਨਾਲ ਕਿਸੇ ਦਾ ਭਲਾ ਹੋ ਜਾਵੇ। ਉਹ ਆਉਂਦੇ ਹੁੰਦੇ ਦੋਸਤ ਵੀ ਯਾਰ ਮੈਂ ਗੱਲ ਕੋਟ ਕਰ ਰਿਹਾ, ਬਾਬਾ ਮੇਰਾ ਆਉਂਦਾ ਹੁੰਦਾ ਸੀ, ਦਾਦਾ ਮੇਰਾ, ਵੀ ਗੱਲ ਇਹ ਆ ਪੁੱਤ ਵੀ ਜ਼ਿੰਦਗੀ 'ਚ ਲੋਕ ਆਉਂਦੇ ਆ ਅਤੇ ਸਾਰਾ ਆਪਣੇ ਹੰਢਾ ਕੇ ਉਮਰ ਚਲੇ ਜਾਂਦੇ ਆ, ਵੀ ਆਹ ਆਮ ਰੂਟੀਨ ਦੀ ਜ਼ਿੰਦਗੀ ਆ, ਪੈਦਾ ਹੋਏ ਆ, ਜਵਾਨ ਹੋਏ ਆ, ਵਿਆਹ ਆ, ਬੱਚੇ ਹੋਏ ਆ ਅਤੇ ਦੁਨੀਆਂ ਤੋਂ ਤੁਰ ਗਏ, ਇਹ ਸਾਰੇ ਕਰ ਲੈਂਦੇ, ਕੁਛ ਵੱਖਰਾ ਕਰੋ, ਕੁਛ ਕਿਸੇ ਵਾਸਤੇ ਕਰੋ, ਸਵਾਦ ਤਾਂ ਉਹਦਾ। ਸਹੀ ਗੱਲ ਹੈ ਜੀ। ਅੱਛਾ ਜਦੋਂ ਆਪਾਂ ਪਿੰਡਾਂ ਥਾਵਾਂ ਵਿੱਚ ਇੰਟਰਵਿਊ ਕਰਨ ਜਾਂਦੇ ਹਾਂ, ਕਦੇ ਇੱਦਾਂ ਹੋਇਆ ਕਿ ਬਾਬਾ ਕੋਈ ਅੜਬ ਕਿਸਮ ਦਾ ਟੱਕਰ ਗਿਆ ਤੁਹਾਡੇ ਸਵਾਲਾਂ ਤੋਂ ਤੰਗ ਆ ਕੇ ਤੁਹਾਡੇ ਗੱਲ ਪੈ ਗਿਆ ਹੋਵੇ? ਅੜਬ ਟੱਕਰ ਜਾਂਦੇ ਅੜਬ, ਹਾਂ ਉਹ ਅਸੀਂ ਇੱਕ ਚਲੇ ਗਏ ਪਿੰਡ 80 ਚੱਕ, ਉਹ ਬਾਬਾ ਸੀ ਮੰਦਪੁਰ ਦਾ, ਅੱਛਾ ਪਿੱਛੋਂ ਪਿੰਡ ਮੰਦਪੁਰ, ਉਹਦੇ ਨਾਲ ਹੋਈ ਬਾਬਾ, ਉਦੋਂ ਕਹਾਣੀ ਉਹਦੀ ਬੜੀ ਸੀ ਉਸ ਤਰ੍ਹਾਂ ਦੀ ਵੀ ਉਹ ਉਹਨਾਂ ਦੇ ਫੈਮਿਲੀ ਦੇ ਸਾਰੇ ਜੀ, ਉਹ ਮੈਂ ਕਿਹਾ ਬਾਬਾ ਜੀ ਗੱਲ, ਉਹ ਮੈਂ ਤੈਨੂੰ ਉਹਨਾਂ ਨਾ ਪੁੱਛ, ਤੂੰ ਪੁੱਛ ਕੇ ਕੀ ਕਰਨਾ? ਮੈਂ ਫਿਰ ਆਖਾਂ ਬਾਬਾ ਮੈਂ ਏਡੀ ਦੂਰ ਤੈਨੂੰ ਪੁੱਛਣ ਹੀ ਆਇਆ ਅਤੇ ਮੈਂ ਪੁੱਛ ਕੇ ਜਾਣਾ। ਸੋ ਬਾਬਾ ਬੜਾ ਐਡਮ ਸੀ ਭਾਈ, ਉਹਨਾਂ ਦਾ ਇੰਟਰਵਿਊ ਕੀਤਾ, ਉਹ ਚੱਲਿਆ ਵੀ ਬੜਾ, ਅੱਛਾ ਆਪਾਂ ਕੀਤਾ ਵੀ ਭਰਪੂਰ, ਨਾ ਇਸ ਤਰ੍ਹਾਂ ਵੀ ਹੋ ਜਾਂਦਾ, ਇਸ ਤਰ੍ਹਾਂ ਦੇ ਮਾਮਲਾ ਵੀ ਹੋ ਜਾਂਦੇ। ਅੱਛਾ ਕਈ ਵਾਰੀ ਇੱਦਾਂ ਹੁੰਦਾ ਕਿ ਆਪਾਂ ਬੜੀ ਬੜੀ ਦੂਰ ਤੱਕ ਇੰਟਰਵਿਊ ਕਰਨ ਜਾਂਦੇ ਹਾਂ, ਸਫ਼ਰ ਕਰਕੇ ਜਾਂਦੇ ਹਾਂ, ਲੇਕਿਨ ਜਦੋਂ ਇੰਟਰਵਿਊ ਕਰਕੇ ਆ ਕੇ ਆਪਾਂ ਆਪਣੇ ਸਿਸਟਮ 'ਚ ਲਾ ਕੇ ਦੇਖਦੇ ਹਾਂ, ਕਦੇ ਆਵਾਜ਼ ਨਹੀਂ ਆਉਂਦੀ, ਕਦੇ ਕੋਈ ਹੋਰ ਫਾਲਟ ਬਣ ਜਾਂਦਾ, ਆਪਣੇ ਨਾਲ ਕਦੇ ਇੱਦਾਂ ਹੋਇਆ? ਮੈਂ 2-3 ਵਾਰੀ ਹੋਇਆ, ਇਸ ਤਰ੍ਹਾਂ 2-3 ਵਾਰੀ 2 ਵਾਰੀ ਰਿਕਾਰਡ ਹੀ ਗਵਾਚ ਗਿਆ। ਅੱਛਾ ਅਤੇ ਉਹ ਕਈ ਵਾਰੀ ਇੱਦਾਂ ਇਸ ਤਰ੍ਹਾਂ ਹੁੰਦਾ ਵੀ ਇੰਨਾ ਟਰੈਵਲ ਕਰਕੇ ਜਾਓ ਅਤੇ ਅੱਗੋਂ ਕੋਈ ਬੰਦਾ ਬਿਮਾਰ, ਅੱਗੋਂ ਕਾ ਜਾਂ ਕੋਈ ਹੋਰ ਮਾਮਲਾ ਬਣ ਗਿਆ, ਅਤੇ ਇਸ ਤਰ੍ਹਾਂ ਦੇ ਵਾਕਿਆਤ ਵੀ ਹੋ ਜਾਂਦੇ। ਸਾਡੇ ਜਿਹੜੇ ਦੇਖਣ ਵਾਲੇ ਉਹ ਬੰਦੇ ਥੱਲੇ ਬੜਾ ਦੁੱਖ ਲੱਗਦਾ ਜਦੋਂ ਡਿਸਲਾਈਕ ਕਰਦੇ, ਬਗੈਰ ਦੇਖਣ ਤੋਂ ਡਿਸਲਾਈਕ ਕਰ ਦਿੰਦੇ ਆ, ਅਤੇ ਉਹ ਇਹ ਨਹੀਂ ਦੇਖਦੇ ਕਿ ਬੰਦੇ ਬਗੈਰ ਕਿਸੇ ਕੋਲ ਲਿਆਂ ਦਿੱਤਿਆਂ ਆਪਣੇ ਜੇਬ ਦੇ ਵਿੱਚੋਂ ਖਰਚਾ ਕਰਕੇ ਜਾਂਦੇ ਆ ਜਿਹੜੀ ਦੂਰ, ਅਤੇ ਉਹ ਜਦੋਂ ਜਾਂਦੇ ਆ ਅਤੇ ਵੀਡੀਓ ਬਣਾਉਂਦੇ, ਵੀਡੀਓ ਇਹ ਜਿਹੜੀ ਬਜ਼ੁਰਗਾਂ ਦੀ ਬਣਾਉਣੀ ਕੋਈ ਐਡੀ ਸੌਖੀ ਨਹੀਂ ਹੈ, ਕੰਮ ਨਹੀਂ ਹੈ। ਕਈ ਵਾਰੀ ਤੁਸੀਂ ਗੱਲ ਕਰਦੇ ਜਾ ਕੇ ਕੈਮਰਾ ਨਹੀਂ ਲਾਇਆ ਹੁੰਦਾ, ਗੱਲ ਕਰਦੇ ਹਾਂ ਅਤੇ ਉਹ ਬਜ਼ੁਰਗ ਜਿਹੜੇ ਗੱਲਬਾਤ ਪੁੱਛ ਲਈਦਾ ਵੀ ਜ਼ਿਲ੍ਹਾ ਕਿਹੜਾ ਸੀ, ਪਿੱਛੋਂ ਉਮਰ ਕਿੰਨੀ ਸੀ, ਅਤੇ ਜਦੋਂ ਤੁਸੀਂ ਇੰਟਰਵਿਊ ਕਰਕੇ ਉਹਨਾਂ ਨੂੰ ਪੁੱਛਣਾ ਤਾਂ ਬਾਬਾ ਜੀ ਉਮਰ ਕਿੰਨੀ, ਤੈਨੂੰ ਦੱਸਿਆ ਤਾਂ ਹੈ ਪਹਿਲੇ? ਉਹ ਉਹਨਾਂ ਕਈ ਬੰਦੇ ਐਸੇ ਹੁੰਦੇ ਕੈਮਰੇ ਦਾ ਸਾਹਮਣਾ ਕਰਦੇ ਹਾਂ, ਉਹਨਾਂ ਨੂੰ ਸਾਰਾ ਕੁਛ ਭੁੱਲ ਜਾਂਦਾ ਹੈ, ਅਤੇ ਇਹ ਸਾਰੀਆਂ ਚੀਜ਼ਾਂ ਨੂੰ ਫੇਸ ਕਰਕੇ ਇੱਕ ਤੁਸੀਂ ਬੜੀ ਮਿਹਨਤ ਦੇ ਨਾਲ ਵੀਡੀਓ ਤਿਆਰ ਕਰਕੇ ਦੇਖਣ ਨੂੰ ਲੋਕਾਂ ਲਈ ਅਪਲੋਡ ਕਰੀ। ਪਹਿਲਾਂ ਸਾਰਿਆਂ ਨਾਲ ਪਹਿਲਾਂ ਕਮੈਂਟ ਦੀ ਗੱਲ ਤਾਂ ਕਰਦਾ, ਜਿਵੇਂ ਕਮੈਂਟ ਕਰ ਦਿੰਦੇ ਦੋਸਤ ਵੀ ਕਰਦੇ ਆ, ਕਈ ਲੋਕ ਵੀ ਇਸ ਤਰ੍ਹਾਂ ਕਰਦੇ ਆ ਵੀ ਕਮੈਂਟ ਕਰਦੇ ਵੀ ਪਤਾ ਨਹੀਂ ਇਹਨਾਂ ਨੂੰ ਪੈਸੇ ਆਉਂਦੇ ਕਿੱਥੋਂ, ਠੀਕ ਹੈ, ਸਾਡੀਆਂ ਅਦਾਰੇ ਸਾਡੀਆਂ ਏਜੰਸੀਆਂ ਸਾਰਾ ਕੁਛ ਵੇਖਦੀਆਂ, ਸਾਨੂੰ ਸਾਰਾ ਪਤਾ ਵਾ ਵੀ ਉਹਨਾਂ ਨੂੰ ਵੀ ਪਤਾ ਵੀ ਇਹ ਕੀ ਕਰਦੇ ਆ। ਸੋ ਪੈਸੇ ਕੋਈ ਕਿਸੇ ਨੂੰ ਨਹੀਂ ਦਿੰਦਾ, ਕਿ ਦਿੰਦਾ ਕੋਈ,
ਇਹ ਆਪਣੀ ਮਿਹਨਤ ਆ। ਮੈਂ ਨਾ ਵੀ ਆ ਕਿਤਾਬ ਜਿਹੜੀ ਆਪਾਂ ਗੁਰਦੁਆਰਿਆਂ ਦੀ ਕਿਤਾਬ ਡਾਕਟਰ ਸਾਹਿਬ ਲਿਖੀ ਅਸੀਂ ਉਹਦੀ ਕਲੈਕਸ਼ਨ ਕੀਤੀ ਹੈ। ਉਹ ਆਉਂਦੇ ਹੁੰਦੇ ਸੀ ਓਨੀ ਦੇਰ ਤੱਕ ਮੈਨੂੰ ਸੋਸ਼ਲ ਕੰਮ ਕਰਨ ਦਾ ਖਿਆਲ ਕਿਉਂ ਨਹੀਂ ਆਇਆ ਜਿੰਨੀ ਦੇਰ ਤੱਕ ਮੇਰੀ ਜੇਬ 'ਚ ਕੋਈ ਸ਼ਾਇਦ ਨਹੀਂ ਸੀ ਹੈ। ਸਹੀ, ਜੇ ਮੇਰੀ ਜੇਬ ਆਉਂਦੀ ਆ ਵੀ ਤੇਰਾ ਨਿਜ਼ਾਮ ਠੀਕ ਹੈ, ਘਰ ਦਾ ਸਰਕਲ ਚੱਲਦਾ ਤੇ ਮੇਰਾ ਕੋਈ ਸੋਸ਼ਲ ਕਰਨ ਨੂੰ ਦਿਲ ਕਰਦਾ, ਦਿਲ ਕਰਦਾ, ਆਪਾਂ ਤੁਰੇ ਫਿਰਦੇ ਹਾਂ, ਸਾਡੀ ਜੇਬ ਇਜਾਜ਼ਤ ਦਿੰਦੀ ਤੇ ਆਪਾਂ ਤੁਰੇ, ਬਿਲਕੁਲ ਐਗਜੈਕਟਲੀ, ਕਿਸੇ ਨੂੰ ਕਿਸੇ ਕੋਲ ਲੈਣ ਦੇਣ ਵਾਸਤੇ ਤੁਰੇ ਫਿਰਦੇ। ਵੈਸੇ ਤੇ ਆਪਾਂ ਗੱਲ ਕਰੀਏ, ਅਸੀਂ ਦੋ ਗੱਡੀਆਂ ਰੱਖੀਆਂ, ਇੱਕ ਮੇਰੀ ਇੱਕ ਲਵਲੀ ਦੀ, ਸਾਲ ਬਾਅਦ ਲੱਖ ਲੱਖ ਚੱਲੀਆਂ ਹੋਈਆਂ ਦੋਵਾਂ ਦੀਆਂ, ਉਹ 2-3 ਲੱਖ ਸਾਲ ਲਾ ਤੇ ਉਹ ਘਟਾ ਕੇ ਵੇਚੀ ਦੀ, ਬਿਲਕੁਲ ਘਟਾ ਕੇ, ਸਾਲ 1.5 ਸਾਲ ਉਹ ਵੇਚਣੀ ਪੈਂਦੀ, ਵੇਚਣੀ ਪੈਂਦੀ। ਸੋ ਜੇ ਕਾਊਂਟ ਕਰਨ ਲੱਗੀਏ ਤੇ ਇਹ ਖਰਚੇ ਨਹੀਂ ਪੂਰੇ, ਲੇਕਿਨ ਜਦੋਂ ਅੱਗੇ ਤੁਹਾਡਾ ਸ਼ੌਕ ਹੋਵੇ, ਪੈਸ਼ਨ ਅੱਗੇ ਪੈਸ਼ਨ ਹੋਵੇ, ਉਦੋਂ ਖਰਚਿਆਂ ਦੀ ਕੋਈ ਪਰਵਾਹ ਨਹੀਂ, ਰੱਬ ਪੂਰੇ ਕਰ ਹੀ ਦੇ। ਬਿਲਕੁਲ ਜੀ, ਇਹ ਤਾਂ ਹੁਣ ਰੱਬ ਜਾਣਦਾ ਕਿ ਅਸੀਂ ਤਾਂ ਆਪਣੇ ਪੱਲਿਓਂ ਸਾਰਾ ਕੁਛ ਕਰਦੇ ਹਾਂ, ਕੋਈ ਕਿਸੇ ਦੀ ਸਾਨੂੰ ਨਾ ਅੱਲਾ ਪਾਕ ਦਾ ਸ਼ੁਕਰ ਆ ਵੀ ਕਦੇ ਤਾਂਘ ਰੱਖੀ ਆ, ਤੇ ਨਾ ਹੀ ਇੱਦਾਂ ਖਿਦਮਤ ਹੁੰਦੀ ਪੈਸੇ ਲੈ ਕੇ, ਉਹ ਤਾਂ ਫਿਰ ਇੱਕ ਬਿਜ਼ਨਸ ਹੁੰਦਾ ਹੈ। ਅੱਛਾ, ਆਪਾਂ ਇੱਕ ਹੋਰ ਗੱਲ ਪੁੱਛਣੀ ਸੀ ਤੁਹਾਡੇ ਕੋਲੋਂ ਕਿ ਜਦੋਂ ਤੁਸੀਂ ਇੰਟਰਵਿਊ ਪਿੰਡਾਂ 'ਚ ਜਾ ਕੇ ਕਰਦੇ ਆ, ਸਭ ਤੋਂ ਜ਼ਿਆਦਾ ਮਤਲਬ ਤੁਸੀਂ ਕਦੇ ਬਜ਼ੁਰਗਾਂ ਦੀ ਗੱਲਬਾਤ ਸੁਣ ਕੇ ਇਮੋਸ਼ਨਲ ਹੋਏ ਹੋਵੇ, ਤਾਂ ਉਹ ਕਿਹੜੀ ਵੀਡੀਓ 'ਤੇ ਤੁਸੀਂ ਮਤਲਬ ਤੁਹਾਡਾ ਆਪਣਾ ਬਹੁਤ ਜ਼ਿਆਦਾ ਬੁਰਾ ਹਾਲ ਹੋ ਗਿਆ? ਉਹ ਤਾਂ ਬਹੁਤ ਸਾਰੀਆਂ ਨੇ ਕਿਸਾਨ ਸਰ, ਮੈਨੂੰ ਤਾਂ ਐਂ ਲੱਗਦਾ ਵੀ ਜਿਹੜੀਆਂ ਸਾਰੀਆਂ ਮੇਰੇ ਨਾਲ ਜੁੜੀਆਂ, ਕਿਉਂਕਿ ਕਹਾਣੀਆਂ ਸਾਰੀਆਂ ਆਪਣੇ 'ਤੇ ਲੱਗਦੀਆਂ, ਲੇਕਿਨ ਕੁਝ ਐਸੀਆਂ ਨੇ ਵੀ ਜਿਹੜੀਆਂ ਇੱਕ ਤਾਂ ਵੀਡੀਓ ਦੀ ਮੈਂ ਅੱਜ ਤੱਕ ਇਹਨਾਂ ਮੈਂ ਰਿਕਾਰਡਿੰਗ ਹੀ ਨਹੀਂ ਉਹਦੀ ਕਰ ਸਕਿਆ। ਮੈਂ ਅਕਸਰ ਹੀ ਪ੍ਰੋਗਰਾਮ 'ਚ ਕਹਿੰਦਾ ਹੁਣ, ਉਹਨੇ ਬਾਬਾ ਜੀ ਫਾਲਜ ਹੋਇਆ ਸੀ, ਬਿਮਾਰ ਸਨ, ਫੈਸਲਾਬਾਦ ਦੇ ਨੇ, ਉਹ ਮੈਂ ਅਕਸਰ ਹੀ ਆਪਣੇ ਪ੍ਰੋਗਰਾਮ 'ਚ ਕਹਿੰਦਾ ਹੁੰਦਾ, ਕੋਟ ਕਰਦਾ ਹੁੰਦਾ, ਉਵੇਂ ਤਾਂ ਵੀਡੀਓਜ਼ ਨੇ ਜਿਹੜੀਆਂ, ਜਿਹੜੀ ਸਟੋਰੀ ਤੁਸੀਂ ਚੁੱਕ ਲਓ, ਉਹ ਸਟੋਰੀ ਐਂ ਹੀ ਲੱਗਦਾ ਵੀ ਇਸ ਤੋਂ ਵੱਧ ਤਾਂ ਹੈ ਹੀ ਕੋਈ ਨਹੀਂ, ਇਸ ਤੋਂ ਵੱਧ ਤਾਂ, ਲੇਕਿਨ ਸਮਝਣ ਦੀ ਜ਼ਰੂਰਤ ਆ, ਇਸ ਤੋਂ ਦੇਖਣ ਵਾਲੇ ਬੰਦੇ ਨੂੰ ਉਹਨੂੰ ਦੇਖਣਾ ਉਸ ਅੰਦਾਜ਼ ਨਾਲ ਚਾਹੀਦਾ ਕਿ ਇਹਦੇ ਨਾਲ ਹੱਡ ਬੀਤੀ ਦੀ ਕੀ ਹੈ। ਇਸ ਤਰ੍ਹਾਂ ਹੀ ਆ ਵੀ ਜਿਵੇਂ ਜ਼ੁਲਮ ਸਾਰਿਆਂ ਨਾਲ ਬਹੁਤ ਹੋਇਆ, ਉਹ ਬਜ਼ੁਰਗ ਦੱਸਦੇ ਸੀ, ਮੈਂ ਅਕਸਰ ਹੀ ਪ੍ਰੋਗਰਾਮ ਜਿਹੜਾ ਕੋਈ ਇੰਟਰਵਿਊ ਹੁੰਦਾ ਉਹ 'ਚ ਕਹਿੰਦਾ ਹੁੰਦਾ, ਮੈਨੂੰ ਉਹ ਸਟੋਰੀ ਨਹੀਂ ਮੈਂ ਭੁੱਲਦੀ, ਉਹ ਸਟੋਰੀ ਹੈ ਆਉਂਦਾ ਬਜ਼ੁਰਗ ਆਉਂਦਾ ਵੀ ਮੈਂ ਜਦੋਂ ਸਾਰਾ ਗਦਰ ਮੱਚਿਆ ਸੀ ਨਾ ਤੇ ਘੋੜੀ 'ਤੇ ਆਉਂਦਾ ਆਉਣ ਡਿਆ ਸਾਂ ਅਤੇ ਲੜਾਈ ਹੋਣ ਡਈ ਸੀ, ਅਤੇ ਇੱਕ ਮੇਰੀ ਭੈਣ 9 ਸਾਲ ਦੀ ਮੇਰੇ ਪਿੱਛੇ ਬੈਠੀ, ਅਤੇ ਉਹ ਮੈਨੇ ਮੇਰੇ ਮੋਢੇ 'ਤੇ ਹੱਥ ਰੱਖਿਆ ਇੱਥੇ, ਅਤੇ ਉਹ ਕਿਸੇ ਨੇ ਉਹ ਉਸ ਉਹਦਾ ਨੇਜ਼ਾ ਜਿਹਾ ਹੁੰਦਾ ਤੀਰ ਜਿਹਾ, ਉਹ ਮਾਰਿਆ ਅਤੇ ਮੇਰੇ ਇੱਥੇ ਵੱਜਾ ਆ ਗਿਆ, ਅਤੇ ਘੋੜੀ ਬੜੀ ਤੇਜ਼ ਸੀ ਅਤੇ ਭੈਣ ਬੜੀ ਡਰ ਕੇ ਡਿੱਗ ਗਈ, ਅਤੇ ਉਹ ਘੋੜੀ ਵੀ ਐਡੀ ਤੇਜ਼ ਸੀ, ਹਾਲਾਤ ਵੀ ਇੰਨੇ ਸੀ, ਹੁਣ ਜੇ ਮੈਂ ਮੁੜਦਾ ਤਾਂ ਮੈਂ ਵੀ ਮਾਰਿਆ ਜਾਣਾ ਸੀ, ਅਤੇ ਅੱਜ ਤਾਂ ਕਹਿੰਦਾ ਵੀ ਮੈਂ ਰੋਜ਼ ਮਰਦਾ ਅਤੇ ਰੋਜ਼ ਹੀ ਜੀਣਾ, ਹਾਏ ਹਾਏ ਵੀ ਮੈਂ ਭੈਣ ਕਿਉਂ ਨਹੀਂ ਲਿਆਂਦਾ, ਪਤਾ ਨਹੀਂ ਹੈਗੀ ਆ ਕਿ ਹੈਗੀ ਵੀ ਆ ਕਿ ਨਹੀਂ ਹੈਗੀ, ਲੇਕਿਨ ਉਹ ਰਿਕਾਰਡਿੰਗ ਨਹੀਂ ਕਰਵਾਈ, ਕਿਉਂਕਿ ਸਾਡਾ ਮੋਬਾਈਲ, ਕਈ ਦੁੱਖ ਐਸੇ ਹੁੰਦੇ ਇਨਸਾਨ ਜਿਹੜਾ ਬਿਆਨ ਨਹੀਂ ਕਰ ਸਕਦਾ, ਉਹ ਬੰਦੇ ਬਾਬੇ ਦੱਸਦੇ ਕਿ ਤੁਸੀਂ ਤਾਂ ਰਿਕਾਰਡ ਕਰਕੇ ਚੱਲ ਜਾਂਦੇ, ਪਰ ਸਾਡਾ ਅਸੀਂ ਕਈ ਕਈ ਦਿਨ ਮੁੜ ਕੇ ਪੈਰਾਂ 'ਤੇ ਨਹੀਂ ਆਉਂਦੇ, ਇਸ ਤਰ੍ਹਾਂ ਦੀਆਂ ਵੀ ਸਟੋਰੀਆਂ ਜਿਹੜੀਆਂ ਉਹ ਸਾਰੇ ਪੁਰਾਣੀਆਂ ਗੱਲਾਂ ਫਿਰ ਜਿਹੜੀਆਂ ਰਿਵਾਇਵ ਹੋ ਜਾਂਦੀਆਂ ਗੱਲਾਂ। ਕੁਝ ਸਾਲ ਪਿੱਛੇ ਜਾਈਏ ਜੀ, ਆਪਾਂ ਜਦੋਂ ਯੂਟਿਊਬ ਇੰਨਾ ਨਹੀਂ ਸੀ ਹੈਗਾ, ਚੈਨਲ ਨਹੀਂ ਸੀ ਇੰਨੇ ਬਣੇ ਹੈਗੇ, ਨਾ ਲੈਂਦੇ ਪੰਜਾਬ ਵਾਲਿਆਂ ਨੂੰ ਪਤਾ ਸੀ ਅਤੇ ਨਾ ਚੜ੍ਹਦੇ ਪੰਜਾਬ ਵਾਲਿਆਂ ਨੂੰ ਪਤਾ ਸੀ ਵੀ ਉਹ ਕੀ ਖਾਂਦੇ ਪੀਂਦੇ ਕੀ ਬੋਲਦੇ ਸਾਰਾ ਕੁਛ, ਇਹ 5 ਸਾਲਾਂ ਵਿੱਚ ਇੰਨਾ ਨੇੜੇ ਹੋ ਗਏ ਆ ਵੀ ਹਰ ਬੰਦੇ ਨੂੰ ਪਤਾ ਵੀ ਵੀ ਕੀ ਖਾਂਦੇ ਪੀਂਦੇ ਕੀ ਬੋਲਦੇ, ਯਾਨੀ ਕਿ ਬਹੁਤ ਜ਼ਿਆਦਾ ਜਿਹੜਾ ਨਾ ਉਹ ਚੀਜ਼ਾਂ ਜਿਹੜੀਆਂ ਨਹੀਂ ਸੀ ਪਤਾ ਉਹਨਾਂ ਦੀ ਮਾਲੂਮਾਤ ਹੋ ਗਈ ਆ। ਇਹ ਜਿਹੜੇ ਲੋਕ ਆ ਬਿਲਾਸ਼ੁਬਾ ਤੁਸੀਂ ਜਾਂ ਬਾਕੀ ਕੰਮ ਕਰਨ ਵਾਲੇ, ਇਹਨਾਂ ਨੇ ਪੰਜਾਬੀਆਂ ਨੂੰ ਨੇੜੇ ਕੀਤਾ, ਆਉਣ ਵਾਲੇ ਟਾਈਮ 'ਚ ਤੁਸੀਂ ਕੀ ਸੋਚਦੇ ਹੋ ਇਸ ਬਾਰੇ? ਮੈਂ ਪਹਿਲਾਂ ਇਹਦਾ ਜਵਾਬ ਦੇਵਾਂ ਤੁਹਾਨੂੰ ਅਤੇ ਨੇੜੇ ਵਾਲੀ ਗੱਲ। ਹਾਂਜੀ, ਜਦੋਂ ਸ਼ੁਰੂ ਕੰਮ ਕੀਤਾ ਵੀ ਮੇਰਾ ਨਾਂ ਮੈਂ ਲਿਖਦਾ ਨਾਸਰ ਢਿੱਲੋਂ, ਸਵਾਲ ਕਰਦੇ ਇੱਧਰ ਵੀ ਢਿੱਲੋਂ ਹੈਗੇ, ਇਹੀ ਗੱਲ ਮੁਸਲਮਾਨ ਵੀ ਹੈਗੇ, ਉਹ ਕਿਸਾਨੀ ਵੀ ਹੈਗੇ, ਮੈਂ ਇਹਨਾਂ ਨਾਲ ਵੀ ਤੁਹਾਡੇ ਨਾਲ ਇੰਡੀਆ ਦੀ ਗੱਲ ਕਰਦਾ ਵੀ ਤੁਹਾਡਾ ਬਹੁਤ ਹੈ ਇੱਧਰ, ਸਹੀ 11 ਕਰੋੜ ਆ ਆਬਾਦੀ ਅਤੇ ਜ਼ਿਆਦਾ ਵਾ, ਯਾਰ ਤੁਸੀਂ ਪੰਜਾਬੀ ਵੀ ਉਹੀ ਬੋਲਦੇ, ਉਹੀ ਬੋਲਦੇ, ਮੈਂ ਨਾ ਵੀ ਮੂੰਹ ਜੋ ਹੋਇਆ ਇਸ ਤੋਂ ਪੰਜਾਬੀ ਵੀ ਉਹ ਬੋਲਦੇ ਆ। ਸੋ ਔਨ ਇਨ ਫਿਊਚਰ ਆਪਾਂ ਗੱਲ ਕਰੀਏ, ਹਰ ਪ੍ਰੋਗਰਾਮ 'ਚ ਕਹੀਦਾ ਯਾਰ ਮੁਲਕ ਆਬਾਦ ਰਹਿਣ, ਲੇਕਿਨ ਦਿਲ ਇੱਕ ਦੂਜੇ ਦੇ ਕੋਲ ਹੋਣੇ ਚਾਹੀਦੇ ਆ, ਜਿਵੇਂ ਜਿੱਥੇ ਸਾਰੀ ਦੁਨੀਆ ਅਮੈਰੀਕਾ ਕੈਨੇਡਾ ਯੂਰਪ ਫਿਰਦੇ ਆ, ਉਹ ਉਹਨਾਂ ਚੀਜ਼ਾਂ ਨੂੰ ਭੁਲਾ ਕੇ ਆਪਣੇ ਜਿਹੜੇ ਸਖ਼ਤ ਤਰੀਨ ਦੁਸ਼ਮਣ ਨੇ ਉਹਨਾਂ ਨੂੰ ਦੁਨੀਆ ਦੇ ਨਾਲ ਜੇ ਆਪਾਂ ਕਦਮ ਲਾਉਣਾ ਉਹਨਾਂ ਦੇ ਨਾਲ ਚੱਲਣਾ, ਸਾਨੂੰ ਇਹ ਜੰਗ 'ਚੋਂ ਬਾਹਰ ਆਉਣਾ ਪੈਣਾ, ਬਾਹਰ ਆਉਣਾ ਚਾਹੀਦਾ। ਸਹੀ ਗੱਲ, ਨਾਸਰ ਬਾਈ ਹੁਣ ਤੱਕ ਕਿੰਨੀਆਂ ਸਟੋਰੀਆਂ ਕਰ ਚੁੱਕੇ ਹੋ? ਸਟੋਰੀਆਂ ਕਿਸਾਨ ਸਾਹਿਬ ਜੋ ਫੇਸਬੁੱਕ ਯੂਟਿਊਬ ਦੀਆਂ ਰਲਾ ਕੇ ਪਵਾ ਲਈਏ ਤਾਂ ਕੋਈ ਮੇਰਾ ਖਿਆਲ ਹੈ 7-8 ਸੌ ਹਜ਼ਾਰ ਦੇ ਕੋਲ ਹੋ ਗਈਆਂ ਹੋਣੀਆਂ। 7-8 ਸੌ ਹਜ਼ਾਰ ਦਾ ਮਤਲਬ ਹੈ ਕਿ ਇੰਨੇ ਤੁਸੀਂ ਬੰਦਿਆਂ ਨੂੰ ਮਿਲ ਚੁੱਕੇ ਹੋ, ਔਰ ਇਹ ਦੇਖੋ ਵੀ ਪੂਰੇ ਪਾਕਿਸਤਾਨ ਦੇ ਵਿੱਚ, ਇਹ ਨਹੀਂ ਕਿ ਕਿਸੇ ਇੱਕ ਜਗ੍ਹਾ 'ਤੇ, ਅਗਰ ਕੈਲਕੂਲੇਸ਼ਨ ਕਰੀਏ ਤਾਂ ਬਹੁਤ ਟਾਈਮ ਵੀ ਬਹੁਤ ਬਣਦਾ ਅਤੇ ਲਾਗਤ ਵੀ ਬਹੁਤ ਬਣਦੀ ਹੈ। ਪੰਜਾਬੀ ਜ਼ਬਾਨ ਦੇ ਬਾਰੇ ਕੀ ਕਹਿਣਾ ਚਾਹੋਗੇ, ਜਿਹੜੀ ਅੱਜ ਕੱਲ੍ਹ ਹੁਣ ਆਪਣੇ ਤਕਰੀਬਨ ਘਰਾਂ ਵਿੱਚ ਵੀ ਸਾਰਿਆਂ 'ਚ ਨਹੀਂ ਰਹੀ ਹੈਗੀ, ਸਕੂਲਾਂ ਵਿੱਚ ਤਾਂ ਬਿਲਕੁਲ ਖਤਮ ਕਰ ਦਿੱਤੀ ਹੈ, ਬੱਚੇ ਜਿਹੜੇ ਤੁਹਾਡੇ ਘਰ ਦੇ ਆ, ਤੁਸੀਂ ਕੀ ਆਪਣੇ ਪੰਜਾਬੀ ਲੋਕਾਂ ਨੂੰ ਪੈਗਾਮ ਦੇਣਾ ਚਾਹੋਗੇ ਕਿ ਪੰਜਾਬੀ ਲਈ ਉਹਨਾਂ ਨੂੰ ਕੀ ਕਰਨਾ ਚਾਹੀਦਾ? ਪੰਜਾਬੀ ਸਾਡੀ ਮਾਂ ਬੋਲੀ ਜ਼ਬਾਨ ਹੈ, ਸਾਡੇ
जे असीं कुरान पाक पढ़ांगे अल्लाह को दुआ भी मंगांगे ना जे पंजाबी च मंगांगे तां असीं सही मंग सकदे आ हां जी अपने जज्बात दा सहारा अच्छे तरीके नाल कर सकदे हां सी जो आपां डाक्टर को जांदे ना कमाई अपनी लै जाईए हां तो डाक्टर को बैठे हुण माइयां भी आ सोच समझदियां भी चलो उर्दू च दसदियां कुछ अम्मा जी आपको क्या हुआ हां ओ आके भी मेरे इथे गरोले बजदे आ हुण उर्दू च की कवे मेरे यहां गरोले बनते हैं क्या कहे ओ उर्दू च पंजाबी च कहोगे ते सही एक्सरसाइज सही गल ओ सुधार कर सही अगले गल असीं अपने रब को मांग सकदे हां ते अपनी मां बोली पंजाबी जुबान च सही तरह मांग सकदे हां बच्चियां नु आपां समझा सकदे हां अज तुसी पंजाब दे विच जिहड़ा निजाम है साडा जिन्ना भी चलन डिया एडमिनिस्ट्रेशन चलन डई ओनु पंजाबी लैंग्वेज च आपां जे कर दईए ते मेरा ख्याल है आपां काम दी स्पीड जिहड़ी 100 तों वी उत्ते चल जा सकदी क्योंकि एक चिट्ठी किसी डिपार्टमेंट नूं लिखदा मैं कोई लिखदा अफसर तो जवाब लभण वास्ते उन्हां नूं पहलों बंदा लभना पैंदा भी इहदा लिखणा की इहदे आया की लिख की आया अंग्रेजी च आपके बच्चे इतने खूबसूरत प्यारे हैं आप उनके साथ पंजाबी बोल रहे मैं जी अस ਜਾਂ ਪੰਜਾਬੀ ਬੋਲਦੇ ਹਾਂ ਜਾਂ ਇਹਨਾਂ ਨੂੰ ਇੰਗਲਿਸ਼ ਸਿਖਾਈ ਦੀ ਉਰਦੂ ਨਹੀਂ ਸਿਖਾਈ ਦੀ ਉਰਦੂ ਨਹੀਂ ਸਿਖਾਈ ਸਾਡੀ ਪੰਜਾਬੀ ਮਾਂ ਬੋਲੀ ਜ਼ਬਾਨ ਹੈ ਤੁਹਾਨੂੰ ਲੱਗਦਾ ਉਹ ਸਾਸੇ ਕੰਮ ਤਰੀ ਤੁਹਾਨੂੰ ਤੁਸੀਂ ਸ਼ਿਕਾਰ ਹੋ ਗਏ ਅਸੀਂ ਤਾਂ ਨਹੀਂ ਆਇਆ ਅਸੀਂ ਤਾਂ ਜਿੱਥੇ ਵੀ ਜਿਹੜੇ ਪਲੇਟਫਾਰਮ 'ਤੇ ਜਾਈਦਾ ਮੈਨੂੰ ਕਿਸੇ ਦੀ ਕਾਲ ਆ ਜਾਂਦੀ ਬੈਂਕ ਤੋਂ ਆਉਂਦੀ ਮੈਂ ਤਾਂ ਬੋਲਦਾ ਪੰਜਾਬੀ ਪੰਜਾਬੀ ਬੋਲਣੀ ਵੀ ਪੰਜਾਬੀ ਚਾਹੀਦੀ ਤੁਸੀਂ ਸਮਝ ਸਕਦੇ ਹਾਂ ਅਸੀਂ ਬੋਲ ਸਕਦੇ ਹਾਂ ਅਤੇ ਬੋਲੋ ਸਾਨੂੰ ਮਾਣ ਆ ਅਸੀਂ ਪੰਜਾਬੀ ਹਾਂ ਸਾਡੇ ਬਜ਼ੁਰਗ ਨਾਲੇ ਜਿਹੜੀ ਗੱਲ ਤੁਸੀਂ ਪੰਜਾਬੀ ਸਮਝਾ ਲੈਣੀ ਹੋ ਤੁਸੀਂ ਉਰਦੂ 'ਚ ਜਾਂ ਅੰਗਰੇਜ਼ੀ 'ਚ ਨਹੀਂ ਸਮਝਾ ਸਕਦੇ ਜਦੋਂ ਇੱਕ ਬੰਦਾ ਇੱਕ ਲੈਵਲ ਹੁੰਦਾ ਗੁੱਸੇ ਦਾ ਲੈਵਲ ਲਾ ਲਓ ਜਾਂ ਖੁਸ਼ੀ ਦਾ ਲੈਵਲ ਲਾ ਲਓ ਜਦੋਂ ਬੰਦਾ ਬਿਲਕੁਲ ਐਂ ਉੱਪਰ ਹਾਈ ਲੈਵਲ 'ਤੇ ਚੱਲ ਜਾਂਦਾ ਨਾ ਉਹ ਜਿੰਨੀ ਮਰਜ਼ੀ ਉਰਦੂ ਬੋਲਦਾ ਹੋਵੇ ਪੰਜਾਬੀ 'ਤੇ ਆ ਜਾਂਦਾ ਆ ਮੈਂ ਤੁਹਾਨੂੰ ਇੱਕ ਛੋਟੀ ਜਿਹੀ ਗੱਲ ਸੁਣਾਉਣਾ ਸਾਡੇ ਇੱਕ ਦੋਸਤ ਸੀ ਜੱਟ ਬਰਾਦਰੀ ਦੇ ਸੀਗੇ ਉਹਨਾਂ ਦੀ ਸਾਰੀ ਫੈਮਿਲੀ ਜਿਹੜੀ ਸੀ ਨਾ ਥਰੂ ਆਊਟ ਉਹ ਏਅਰਫੋਰਸ ਦੇ ਵਿੱਚ ਹੀ ਚਾਚੇ ਤਾਏ ਮਾਮੇ ਜਿਹੜੇ ਵੀ ਸੀ ਨਾ ਉਹਨਾਂ ਦੀ ਐਜੂਕੇਸ਼ਨ ਸਾਰੀ ਏਅਰਫੋਰਸ ਦੀ ਸੀਗੀ ਮੈਂ ਕਿਹਾ ਮੇਰੇ ਤਾਏ ਦੀ ਲੜਾਈ ਹੋ ਪਈ ਉੱਥੇ ਕਲੋਨੀ 'ਚ ਉਹ ਅੰਗਰੇਜ਼ੀ 'ਚ ਗਾਲਾਂ ਗੂਲਾਂ ਕੱਢਣਾ ਬਲੱਡੀ ਫੂਲ ਜੇ ਹੋਰਾ ਪਰਾ ਉਹ ਕਹਿੰਦਾ ਨਾ ਕਰਦਿਆਂ ਕਰਾਦਿਆਂ ਨਾ ਅਸੀਂ ਵੀ ਮਹਿਸੂਸ ਲੜਾਈ ਅੰਗਰੇਜ਼ੀ ਦੀ ਕਿਹੜੀ ਲੜਾਈ ਹੋਣੀ ਆ ਉਹ ਕਹਿੰਦਾ ਕਰਦਿਆਂ ਕਰਾਉਂਦਿਆਂ ਮੇਰਾ ਜਿਹੜਾ ਪਾਇਆ ਸੀ ਨਾ ਉਹਨੇ ਕਿਹਾ ਤੇਰੀ ਅੰਮਾ ਦੀ ਤੇਰੀ ਧੀ ਦੀ ਜਾਣੀ ਉਹ ਪੰਜਾਬੀ ਵਿੱਚ ਹੋ ਗਿਆ ਸ਼ੁਰੂ ਕਹਿੰਦਾ ਅਸੀਂ ਇਹਨਾਂ ਨੂੰ ਖਿੱਚ ਖੁੱਚ ਕੇ ਅੰਦਰ ਲਿਆਂਦਾ ਵੀ ਤਾਇਆ ਤੂੰ ਸਾਡੀ ਕਿਹੜੀ ਕਮਿਊਨਿਟੀ ਕਿਹੜੀ ਆ ਤੂੰ ਸਾਡੀ ਲਾਹ ਕੇ ਹੱਥੇ ਫੜਾਤੀ ਆ ਅਤੇ ਕੋਈ ਅੰਗਰੇਜ਼ੀ ਮੋਗੀ ਸੀ ਅੰਗਰੇਜ਼ੀ ਗਾਲਾਂ ਮੋਗੀਆਂ ਸੀ ਉਹਨੇ ਕਿਹਾ ਪਤਾ ਨਾ ਅੰਗਰੇਜ਼ੀ ਮੁੱਕੀ ਸੀ ਅਤੇ ਨਾ ਅੰਗਰੇਜ਼ੀ ਗਾਲਾਂ ਮੁੱਕੀਆਂ ਸੀ ਪਰ ਮੂੰਹ ਨਹੀਂ ਸੀ ਭਰਦਾ ਹੈਗਾ ਉਹਨੇ ਕਿਹਾ ਮੂੰਹ ਨਹੀਂ ਭਰਦਾ ਪੰਜਾਬੀ ਦਾ ਪੰਜਾਬੀ ਜਿਹੜੀ ਇਹ ਜ਼ਬਾਨ ਹੈ ਜ਼ਰਾ ਚੰਗੀ ਸਰ ਬਈ ਪੰਜਾਬ ਦੀ 1947 'ਚ ਵੰਡ ਹੋਈ ਦੋ ਹਿੱਸੇ ਹੋ ਗਏ ਲਹਿੰਦਾ ਚੜ੍ਹਦਾ ਬਣ ਗਿਆ ਉਸ ਤੋਂ ਬਾਅਦ ਫਿਰ ਇਹਨਾਂ ਨੇ ਉੱਥੇ ਹਰਿਆਣਾ ਸਾਈਡ 'ਤੇ ਕਰਤਾ ਹਿਮਾਚਲ ਨੂੰ ਸਾਈਡ 'ਤੇ ਕਰਤਾ ਹੁਣ ਗਾਂ ਫਿਰ ਪੰਜਾਬ ਨੂੰ ਸਾਡੇ ਵਾਲੀ ਸਾਈਡ 'ਤੇ ਵੀ ਵੰਡਣ ਦਾ ਮਤਲਬ ਪ੍ਰੋਗਰਾਮ ਹੁੰਦੇ ਫਿਰਦੇ ਆ ਉੱਧਰ ਵੀ ਅਤੇ ਇਹ ਆਪਾਂ ਬਹੁਤ ਕਮਜ਼ੋਰ ਨਹੀਂ ਹੋ ਜਾਵਾਂਗੇ ਇਸ ਤਰ੍ਹਾਂ ਇਹ ਵੰਡ ਜਿਹੜੀ ਤਕਸੀਮ ਹੈ ਨਾ ਸੂਬੇ ਦੀ ਆਪਣੇ ਦੀ ਹੁਣ ਸਰਾਇਕੀ ਸੂਬੇ ਦੀ ਗੱਲ ਹੋਣੀ ਇਹ ਅਸਲ 'ਚ ਸੂਬੇ ਦੀ ਵੰਡ ਨਹੀਂ ਇਹ ਇਹਨਾਂ ਦੇ ਸਿਆਸਤ ਦੀ ਵੰਡ ਹੈ ਇਹਨਾਂ ਦੇ ਢਿੱਡਾਂ ਦੀ ਵੰਡ ਹੈ ਢਿੱਡਾਂ ਦੀ ਵੰਡ ਵੀ ਢਿੱਡ ਸਾਡੇ ਜਿਹੜੇ ਅੱਗੇ ਪੂਰੇ ਨਹੀਂ ਭਰਦੇ ਉਹ ਹੁਣ ਅਸਾਂ ਪੂਰੇ ਭਰਨ ਜਿੰਨੀ ਦੇਰ ਤੱਕ ਤੁਸੀਂ ਲਾਹੌਰ ਨੂੰ ਆਪਾਂ ਕੰਪੇਅਰ ਕਰਦੇ ਹਾਂ ਸਾਡਾ ਪੰਜਾਬ ਜਿਹੜਾ ਵਾ ਇੱਧਰ ਜਿੰਨੇ ਵਾਰ ਲਾਹੌਰ ਜਾਂ ਇਸਲਾਮਾਬਾਦ ਜਿਹੜੇ ਲਾਗੇ ਨੇ ਉਹ ਤਰੱਕੀ 'ਚ ਨੇ ਜਾਂ ਜਿਹੜੇ ਪਿੱਛੇ ਨੂੰ ਨੇ ਉਹ ਤਰੱਕੀ 'ਚ ਨੇ ਹਮੇਸ਼ਾ ਜਿਹੜੇ ਵੱਡੇ ਸ਼ਹਿਰ ਨੇ ਤਰੱਕੀ ਆਫਤਾ ਸ਼ਹਿਰ ਨੇ ਜਿੱਥੇ ਇੰਟਰਨੈਸ਼ਨਲੀ ਲੋਕ ਆਉਂਦੇ ਨੇ ਜੀ ਉਹ ਹੀ ਤਰੱਕੀ ਕਰਦੇ ਨੇ ਇੱਕਜੁੱਟ ਹੋ ਕੇ ਆਪਾਂ ਰਹਾਂਗੇ ਅਤੇ ਫਿਰ ਹੀ ਉਹਦੇ 'ਚ ਸਾਡੀ ਭਲਾਈ ਹੈ ਸਹੀ ਬਾਤ ਠੀਕ ਹੈ ਜੇ ਹੁਣ ਸਿੰਧ ਦੀ ਗੱਲ ਕਰਦੇ ਹਾਂ ਬਲੋਚਿਸਤਾਨ ਦੀ ਗੱਲ ਕਰਦੇ ਹਾਂ ਉਹ ਦੂਜੇ ਪਾਸੇ ਦੀ ਗੱਲ ਕਰਦੇ ਹਾਂ ਉਹ ਉਹਨਾਂ ਸਾਰਿਆਂ ਦੀ ਅਤੇ ਪੰਜਾਬ ਦੀ ਸਟਰੈਂਥ ਵੇਖ ਲਓ ਜੇ ਅਸੀਂ ਸਾਨੂੰ ਕੱਲ੍ਹ ਨੂੰ ਤੋੜ ਕੇ ਇਹਨੂੰ ਕਮਜ਼ੋਰ ਕਰਕੇ ਇਹਨਾਂ ਨੂੰ ਮੁਖਤਲਿਫ ਪਾਸਿਆਂ ਨੂੰ ਖੜਿਆ ਜਾਏਗਾ ਤਾਂ ਮੇਰਾ ਖਿਆਲ ਉਹਦੇ ਨਾਲ ਬਿਹਤਰ ਨਹੀਂ ਹੈ ਵੀ ਇਹ ਵੰਡ ਜਿਹੜੀ ਮੇਰੇ ਖਿਆਲ ਦੇ ਵਿੱਚ ਇਹ ਕੋਈ ਸਪੋਜ਼ ਮੈਂ ਤੁਹਾਨੂੰ ਇਹਦੇ 'ਚ ਮਿਸਾਲ ਦਿੰਦਾ 1947 ਦੇ ਵਿੱਚ ਇੱਥੇ ਕੀ ਜਿਹੜਾ ਸਰਾਇਕੀ ਸੂਬਾ ਬਣਾਉਣ ਡਿਆ ਆਪਾਂ ਇੱਥੇ ਕੀ ਗੱਲ ਸਾਰੇ ਸਰਾਇਕੀ ਬੈਠੇ ਜਿਹੜੀ ਬੈਲਟ ਤੁਸੀਂ ਇੱਧਰਲੀ ਲੈ ਲਓ ਰਹੀਮ ਯਾਰ ਖਾਂ ਬਾਵਲ ਨਗਰ ਬਾਵਲਪੁਰ ਸਰਾਇਕੀ ਟੋਬੇ ਕਮਾਲੀਏ ਤੱਕ ਆ ਰਹੀ ਆ ਇਹ ਸਾਰੇ ਜਿਹੜੇ ਨੇ ਲੋਕ ਇਹ 47 ਦੀ ਵੰਡ ਵੇਲੇ ਜਿਹੜੇ ਉਜੜ ਕੇ ਆਏ ਨੇ ਉਹ ਇੱਧਰ ਬੈਠੇ ਨੇ ਆ ਕੇ ਪੰਜਾਬ 'ਚ ਕੱਲ੍ਹ ਨੂੰ ਤੁਸੀਂ ਕੀ ਉਹਨਾਂ ਦਾ ਕਲੈਸ਼ ਕਰਾਓਗੇ ਜਦੋਂ ਵੰਡੋਗੇ ਆਪਸ 'ਚ ਸਰਾਇਕੀਆਂ ਦਾ ਅਤੇ ਪੰਜਾਬੀਆਂ ਦਾ ਫਿਰ ਉਹ ਵੀ ਹੈ ਅਤੇ ਉਹ ਵੀ ਪੰਜਾਬੀ ਨੇ ਹਾਂਜੀ ਲੇਕਿਨ ਇਹ ਉਹ ਇਸ ਸਾਈਡ ਦੇ ਨੇ ਜਾ ਕੇ ਉੱਧਰ ਬੈਠੇ ਨੇ ਤਾਂ ਉਹਨਾਂ ਨੂੰ ਫਿਰ ਜਿਵੇਂ 47 'ਚ ਹੋਇਆ ਉਹਨਾਂ ਨੂੰ ਉਠਾ ਕੇ ਫਿਰ ਇੱਧਰ ਫਿਰ ਉਹਨਾਂ ਨੂੰ ਆਬਾਦੀ ਦਾ ਤਬਾਦਲਾ ਕਰਨਾ ਪੈਣਾ ਤਬਾਦਲਾ ਕਰੋਗੇ ਉਹਦੇ 'ਚ ਨੁਕਸਾਨ ਕਿੱਦਾਂ ਪਾਕਿਸਤਾਨ ਦਾ ਨੁਕਸਾਨ ਹੈ ਪੰਜਾਬ ਦਾ ਨੁਕਸਾਨ ਹੈ ਸੋ ਮੇਰਾ ਖਿਆਲ ਹੈ ਇਹ ਵੰਡ ਜਿਹੜੀ ਆ ਇਹਦਾ ਮੈਰਿਟ ਨਹੀਂ ਹੈ ਆਖਰ 'ਤੇ ਕੀ ਪੈਗਾਮ ਦੇਣਾ ਚਾਹੋਗੇ ਸਾਰੇ ਸੁਣਨ ਵਾਲਿਆਂ ਨੂੰ ਜਿਵੇਂ ਸਾਰੀ ਡਿਸਕਸ਼ਨ 'ਚ ਸਾਰੇ ਪ੍ਰੋਗਰਾਮ ਦੇ ਵਿੱਚ ਜਿਵੇਂ ਹੁਣ ਤੱਕ ਕੋਸ਼ਿਸ਼ ਕਰੀਦੀ ਹੈ
ਬਿਲਕੁਲ ਪੰਜਾਬ ਦੇ ਵਿੱਚ ਆਪਾਂ ਕਮ ਸੇ ਕਮ ਜਿਹੜਾ ਵਾ ਘਰਾਂ ਦੇ ਵਿੱਚ ਪੰਜਾਬੀ ਬੋਲੀਏ, ਆਪਣੇ ਜਿਹੜੇ ਬੱਚੇ ਨੇ ਉਹਨਾਂ ਨੂੰ ਤੁਸੀਂ ਸਿਖਾਓ, ਦੂਜੀਆਂ ਜ਼ਬਾਨਾਂ ਸਿਖਾਓ, ਉਹਨਾਂ ਦੇ ਕੰਪੈਰੀਟਿਵਲੀ ਵੇਖੀਏ ਤੇ ਸਾਨੂੰ ਸਿਖਾਉਣਾ ਬਣਦਾ ਵਾ, ਅੰਗਰੇਜ਼ੀ ਵੀ, ਉਰਦੂ ਵੀ, ਅਰਬੀ ਵੀ, ਫਾਰਸੀ ਵੀ, ਜਿੰਨੀਆਂ ਜ਼ਬਾਨਾਂ ਤੁਹਾਨੂੰ ਆਉਂਦੀਆਂ ਹੋਣਗੀਆਂ ਤੁਹਾਡਾ ਦੁਨੀਆਂ 'ਤੇ ਤੁਹਾਡਾ ਤੁਸੀਂ ਕਿਤੇ ਵੀ ਜਾਓਗੇ ਆਸਾਨੀ ਹੁੰਦੀ, ਆਸਾਨੀ ਹੋਏਗੀ। ਲੇਕਿਨ ਤੁਹਾਡੀ ਜਿਹੜੀ ਮਾਂ ਬੋਲੀ ਪੰਜਾਬੀ ਜ਼ਬਾਨ ਹੈ, ਜੇ ਉਹਨੂੰ ਤੁਸੀਂ ਛੱਡ ਦਿਓਗੇ ਮੇਰਾ ਖਿਆਲ ਹੈ ਆਪਣਾ ਸਾਰਾ ਕੁਛ ਛੱਡ ਦਿਓ, ਸਾਰਾ ਕੁਛ, ਫਿਰ ਦੂਜਾ ਸਿੱਖਣ ਦਾ ਫਾਇਦਾ ਨਹੀਂ। ਸਹੀ ਬਾਤ, ਜੇ ਆਪਣਾ ਭਲਾ ਕੇ ਅਸੀਂ ਕਿਸੇ ਦਾ ਕੁਛ ਸਿੱਖਾਂਗੇ ਨਾ, ਜਿਹੜਾ ਨਾ ਜੁੜਨਾ ਰਹਿਣਾ ਚਾਹੀਦਾ, ਜਿਹੜਾ ਆਪਣਾ ਅੰਦਾਜ਼ ਹੈ ਆਪਣੀ ਬੋਲੀ ਹੈ, ਜੇ ਤੁਸੀਂ ਉਹ ਨਹੀਂ ਅਪਣਾਉਣੀ ਦੂਜੇ ਦਾ ਸਿੱਖੋਗੇ, ਉਹ ਤੁਸੀਂ ਨਾ ਉੱਧਰ ਜੋਗੇ ਅਤੇ ਨਾ ਇੱਧਰ ਜੋਗੇ। ਸਹੀ ਗੱਲ, ਅਤੇ ਜਿੰਨੇ ਵੀ ਵਸਣ ਵਾਲੇ ਨੇ ਪੰਜਾਬ ਦੇ ਪੰਜਾਬੀ, ਉਹਨਾਂ ਨੂੰ ਇਹ ਵੀ ਜਿਹੜੇ ਦੁਨੀਆਂ ਦੇ ਵਿੱਚ ਜਿਸ ਤਰ੍ਹਾਂ ਚੱਲਦਾ ਵਾ, ਜੇ ਆਪਾਂ ਦੁਨੀਆਂ ਦੇ ਨਾਲ ਚੱਲਣਾ, ਉਹਨਾਂ ਨਾਲ ਕਦਮ ਨਾਲ ਕਦਮ ਮਿਲਾ ਕੇ ਚੱਲਣਾ, ਤਾਂ ਸਾਨੂੰ ਨਫ਼ਰਤਾਂ, ਇਹ ਬੁਗਜ਼, ਇਹ ਜਿਹੜੀ ਐਕਸਟ੍ਰੀਮਿਜ਼ਮ ਹੈ, ਇਹਨੂੰ ਜ਼ੇਹਨ 'ਚੋਂ ਕੱਢ ਕੇ ਅੱਗੇ ਚੱਲਣਾ ਪਵੇਗਾ, ਫਿਰ ਅਸੀਂ ਦੁਨੀਆਂ ਨਾਲ ਕਦਮ ਨਾਲ ਕਦਮ ਮਿਲਾ ਕੇ ਚੱਲ ਸਕਦੇ ਹਾਂ, ਨਹੀਂ ਤਾਂ ਅਸੀਂ ਪਿੱਛੇ ਜਾਵਾਂਗੇ। ਸਹੀ ਬਾਤ ਹੈ, ਬਹੁਤ ਸ਼ੁਕਰੀਆ ਜੀ ਨਾਸਰ ਭਾਈ, ਉਹਨਾਂ ਨਾਲ ਬਹੁਤ ਬਹੁਤ ਅੱਛੀਆਂ ਗੱਲਾਂ ਹੋਈਆਂ, ਸਾਡੀ ਦੁਆ ਇਹਨਾਂ ਦੇ ਨਾਲ ਆ ਜੀ, ਬਲਕਿ ਸਾਰਾ ਜਿੱਥੇ ਜਿੱਥੇ ਪੰਜਾਬੀ ਬੈਠੇ ਜੀ ਘਰ ਬੈਠਿਆਂ ਦੁਆਵਾਂ ਕਰਦੇ ਇਹਨਾਂ ਦੀ, ਇਹਨਾਂ ਨੂੰ ਅੱਲਾਹ ਪਾਕ ਮਜ਼ੀਦ ਤਰੱਕੀਆਂ ਦੇਵੇ ਜੀ, ਇਹਨਾਂ ਦਾ ਕੰਮ ਜਿਹੜਾ ਇਹਨਾਂ ਨੇ ਸਾਨੂੰ ਨੇੜੇ ਕੀਤਾ, ਪੰਜਾਬੀਆਂ ਨੂੰ ਨੇੜੇ ਕੀਤਾ, ਔਰ ਆਉਣ ਵਾਲੇ ਵਕਤ 'ਚ ਵੀ ਜਿਹੜੇ ਇਹਨਾਂ ਦੇ ਪ੍ਰੋਜੈਕਟ ਆ ਉਹ ਪੰਜਾਬ ਅਤੇ ਪੰਜਾਬੀਅਤ ਲਈ ਹੀ ਹੈ, ਔਰ ਇਨਸ਼ਾਅੱਲਾ ਇਹ ਸਿਲਸਿਲਾ ਇਸੇ ਤਰ੍ਹਾਂ ਹੀ ਚੱਲਦਾ ਰਹੇਗਾ ਜੀ। ਕਿਸੇ ਹੋਰ ਪ੍ਰੋਗਰਾਮ ਦੇ ਵਿੱਚ ਨਾਸਰ ਕਿਸਾਨਾ ਇੱਕ ਪਿੰਡ ਪੰਜਾਬ ਦਾ ਚੈਨਲ ਦੀ ਟੀਮ ਤੁਹਾਡੀ ਖਿਦਮਤ 'ਚ ਫਿਰ ਹਾਜ਼ਰ ਹੋਏਗੀ ਜੀ। ਰੱਬ ਰਾਖਾ ਜੀ।